जस पंजाबी देख रहे सारे दर्शकों का जी आया नू मैं थोड़े नाल हरकीरत सिंह आलूवालिया जस एक्सकलूसिव जस स्पैशल दे विच तुहाडे सारयां दा स्वागत है। अज जस ब्रॉडकास्टिंग की टीम पहुँची है जी कैलिफोर्निया और अपने रोड ट्रिप के दौरान अज असी पहुँचे हैं सैन होजे। तुसी ठीक मेरे पिछे देख रहे हो है इस आबो हवा दे विच आपां खड़े हाँ जिथे सानू एक पॉजिटिव हवा एक पॉजिटिव सानू सोच वेखण नू मिल रही है। इन्हां पहाड़ियों के विचकार एक बहुत ही सुंदर गुरद्वारा साहिब उसारिया गया जिहदा नाम हैगा गुरद्वारा साहिब सैन होजे। घट्टो घट 35 मिलियन दे लगभग अगर मानिए तो इस प्रॉपर्टी की वैल्यू हैगी है और 7 एकड़ दे विच गुरद्वारा साहिब बनिया होया। मैनू याद आउंदा यह महीना जब गुरु साहब कहंदे सीगे कि खालसा जिहड़ा वह होली नहीं होला खेडदा और महला कढ़दा। आनंदपुर साहिब की धरती तो शुरुआत की 10वीं पातशाही गुरु गोबिंद सिंह जी ने होले महल्ले की जिथे वो गतके दे मुकाबले जिथे वो सिंगा नू घुड़सवारी ते अजिहे कई कारनामे उत्थे करदे सीगे ताकि सिंगा दे विच एक इंट्रैक्शन हो सके और प्रैक्टिस कर सकन मार्शल आर्ट की सिख मार्शल आर्ट की वो प्रैक्टिस कर सकन हॉर्स राइडिंग जिन्हों आपां घुड़सवारी कहिंदे आ। तां वो जिहड़ी रसम हैगी है वो लगभग पुरातन रसम अज भी जमीनी पद्धर से वक् वक् गुरद्वारा साहिब दे विच मनाई जाती है। आनंदपुर साहिब की याद नू ताज़ा करते हुए यूनाइटेड स्टेट्स ऑफ अमेरिका दे विच भी यह जिहड़ा होला महला इहनू मनाया जाता है और यह होला महला बहुत खास तौर पर उच्च पदरी समागम असीं इहनू कह सकते हैं सैन होजे गुरद्वारा साहिब दे विच मनाया जाता ते 7 एकड़ की लैंड दे विच बनिया होया यह सुंदर गुरद्वारा साहिब ठीक तुसी मेरे पिछे वेख सकते हो कि यह वो बिल्डिंग हैगी है और यह वो पार्क है जिथे है गुरद्वारा साहिब मनाया बनया होया जिथे 7 एकड़ की लैंड हैगी है। लेकिन सब तो खास गल इस गुरद्वारा साहिब दे विच लगभग 30,000 तो ज़्यादा संगत जिहड़ी है वो कल आन वाली है ते जस पंजाबी दी टीम वो कदी भी मौका नहीं छड़दी कि आखिरकार यूनाइटेड स्टेट्स ऑफ अमेरिका दे विच की हो रहा है और किस तरीके नाल होला महला जिहड़ा इस धरती दे उत्ते यानी कि सैन होजे दे विच मनाया जाएगा। मैं ज़्यादा समा ना लैंदा होया तुहानूं मुखातिब करवाउणा चाहुंदा इस गुरद्वारा साहिब की मैनेजमेंट दे नाल इस गुरद्वारा साहिब की मुख सेवादार जिन्हां ने लगभग अपनी पूरी जिंदगी दे अद्धे साल इस गुरद्वारा साहिब नूं बनाउण दे लई समर्पित कर दिते और गुरद्वारा साहिब का सुंदरीकरण भी उहनां दी ही बदौलत वेख्या जाता है और एक ही शख्सियत हैगी है इस गुरद्वारा साहिब की जिन्होंने इस गुरद्वारा साहिब नूं निर्माण करने के लिए अपनी पूरी जिंदगी दाव दे उत्ते लाती। बॉब ढिल्लों जी मेरे नाल मौजूद हैं उन्हों का असी जी आया नूं करते हैं वाहेगुरू जी का खालसा वाहेगुरू जी की फतेह। बॉब जी सब तो पहला मैं जानना चाहवागा कि कल जो होला महला की तैयारी लैके की तैयारी की गई है और सैन होजे गुरद्वारा साहिब की संगत को विश्व भर के वसदी संगत को की सुनेहा देना चाहोगे? असीं जी यही दस रहे हैं कि ये 5वां होला महला असीं मना रहे हैं और पिछले साल 20,000 तो उपर संगत पहुँची सीगी सो इस साल सानूं पूरी उम्मीद है कि कोई 30,000 दे नेड़े संगत पहुँच रही हैगी है क्योंकि मैसेज थ्रू टैलीविजन दे थ्रू न्यूज़पेपर्स काफ़ी को पहुँच गया हैगा। सो जिस तरह कॉल आ रही है जिस तरह एंथूजियाजम दिख रहा है उस तो असीं अंदाजा लाने हैं कि कोई 30,000 दे नेड़े संगत कल नूं पहुँचेगी। तो तुसीं ठीक मेरे पिछे वेख सकते हो वह भी असीं जानने की कोशिश करते हैं बॉब ढिल्लों जी तो कि कल की तैयारियां इत्थे हो जा रही हैं घुड़सवारी इत्थे होएगी होर कि खेड होणगे कि स्टॉलर इत्थे आणगे स्टॉल दे लई भी इत्थे इंतजाम किया गया सिक्योरिटी नूं लैके खासा इंतजाम किया गया वो की प्रबंध इत्थे किए गए वह भी जानने की कोशिश करते हैं। सो जिस तरह तुसीं दस्सिया कि गतका दे दूरों दूरों नॉर्दर्न कैलिफोर्निया चो सारे चो संगत इतने इकट्ठिया हो रही हैं जोड़े मार्शल आर्ट्स के एक्सपर्ट है वो इतने आ के मुकाबला करे तो संगतान दिखा देंगे अपने जोर तो होर घोड़सवारी होंगी हैगी जेडे कि थलों एक कोई चीज़ चकते है रेस करते करते तो बाकी न्याण वास्ते पोनी राइड का इंतजाम होएगा उन्होंने भी शामिल करने वास्ते। पंजाब की धरती के उत्ते आनंदपुर साहिब तो जिथे असी अलौकिक नज़ारे हर साल होले महल के उत्ते देखते हैं लेकिन जिहड़ी संगत उत्थे नहीं पहुँच पाती तो उही अलौकिक नज़ारे अज यूनाइटेड स्टेट्स ऑफ अमेरिका की इस धरती के उत्ते भी वेखे जा सकते हैं। इत्थे एक खास गल दर्शकों नूं बॉब ढिल्लों जी दसना चाहते हैं कि सिक्योरिटी नूं लैके क्योंकि हाल फिलहाल दे विच एक जिहड़ा न्यूजीलैंड दे विच अतवादी हमला होया उहनूं लैके पूरे विश्व भर दे विच शौक हैगा जिस करके सिक्योरिटी नूं लैके विश्व भर दे विच वसदे जिहड़े भी लोग ने भावें यूनाइटेड स्टेट्स ऑफ अमेरिका के होण
ਉਹਨਾਂ ਦੇ ਵਿੱਚ ਕਾਫੀ ਰੋਸ਼ ਸੀਗਾ ਤੇ ਇਸ ਕਰਕੇ ਸਿਕਿਉਰਿਟੀ ਨੂੰ ਲੈ ਕੇ ਇਹਨਾਂ ਨੇ ਇੱਥੇ ਖਾਸ ਪ੍ਰਬੰਧ ਕੀਤੇ ਕਿਉਂਕਿ ਸੰਗਤ ਨੇ ਕਾਲ ਕਰਕੇ ਬੌਬ ਡਿਲੋ ਜੀ ਨੂੰ ਇਸ ਕੋਸ਼ਿਸ਼ ਕੀਤੀ ਸੀ ਜਾਣਨ ਦੀ ਕਿ ਸਿਕਿਉਰਿਟੀ ਨੂੰ ਲੈ ਕੇ ਕੀ ਪ੍ਰਬੰਧ ਨੇ। ਉਹ ਵੀ ਅਸੀਂ ਸਿਕਿਉਰਿਟੀ ਤੁਹਾਨੂੰ ਦਿਖਾਵਾਂਗੇ ਕਿ ਕੌਣ ਕੌਣ ਇੱਥੇ ਮੌਜੂਦ ਹੈਗਾ, ਲੇਕਿਨ ਕੱਲ੍ਹ ਹੋਰ ਕੀ ਸਪੈਸ਼ਲ ਹੋਣ ਵਾਲਾ ਉਹ ਵੀ ਆਪਾਂ ਜਾਣ ਲੈਂਦੇ ਹਾਂ। ਇਹ ਬਹੁਤ ਮਨਭਾਗੀ ਗੱਲ ਹੋਈ ਜਿਹੜੀ ਕਿ ਨਿਊਜ਼ੀਲੈਂਡ ਦੇ ਵਿੱਚ ਇੰਸੀਡੈਂਟ ਹੋਈ ਆ, ਪਰ ਅਸੀਂ ਉਸ ਚੀਜ਼ ਨੂੰ ਕਦਾ ਮੱਦੇ ਨਜ਼ਰ ਰੱਖਦੇ ਹੋਏ ਨਹੀਂ ਗਏ। ਪਹਿਲਾਂ ਵੀ ਸਾਡੀ ਇਹੀ ਪਲੈਨ ਸੀ ਕਿ ਸਿਕਿਉਰਿਟੀ ਦਾ ਪੂਰਾ ਇੰਤਜ਼ਾਮ ਕੀਤਾ ਜਾਏਗਾ ਕਿ ਪੁਲਿਸ ਆਫਿਸਰਸ, ਹਾਇਰਡ ਪੁਲਿਸ ਆਫਿਸਰਸ ਆ ਰਹੇ ਹੈਗੇ ਇਨ ਯੂਨੀਫੋਰਮ ਐਂਡ ਅਤੇ ਆਪਣੀ ਸਾਡੀ ਆਪਣੀ ਸਿਕਿਉਰਿਟੀ ਕੰਪਨੀ ਤੋਂ ਜਿਹੜੀ ਅਸੀਂ ਹਾਇਰ ਕੀਤੀ ਹੈਗੀ ਆ ਉਹਦੇ ਕੋਈ 10-15 ਸਿਕਿਉਰਿਟੀ ਗਾਰਡਸ ਹਾਇਰ ਕੀਤੇ ਨੇ, ਉਹ ਸਮ ਆਫ ਦੈਮ ਆਰ ਗਨ ਵੇਅਰਿੰਗ। ਅਤੇ ਨਾਲ ਅਸੀਂ ਪੁਲਿਸ ਚੀਫ ਨੂੰ ਬੇਨਤੀ ਕੀਤੀ ਸੀ ਕਿ ਉਹ ਵੀ ਇੱਥੇ ਆਉਣ, ਪਿਛਲੇ ਸਾਲ ਵੀ ਉਹ ਆਏ ਸੀ, ਸਿਰਫ ਉਹਨਾਂ ਦੀ ਪ੍ਰੈਜੈਂਸ ਹੋਣ ਕਰਕੇ ਹੀ ਜਿਹੜਾ ਹੈਗਾ ਆ ਪੀਪਲ ਵਿਲ ਫੀਲ ਸੇਫ। ਉਹਨਾਂ ਦਾ ਮੈਸੇਜ ਆਇਆ ਕਿ ਉਹ ਆਪ ਤਾਂ ਬਹੁਤ ਬਿਜ਼ੀ ਆ, ਪਰ ਉਹ ਐਕਸਟਰਾ ਸਿਕਿਉਰਿਟੀ, ਐਕਸਟਰਾ ਪੁਲਿਸ ਦੀ ਦਾ ਪੈਟਰੋਲ ਇੱਥੇ ਕਰ ਰਹੇ ਨੇ। ਅਤੇ ਸਾਰਾ ਹਫ਼ਤਾ ਜਿਹੜਾ ਹੈਗਾ ਗੁਰਦੁਆਰੇ ਦੇ ਦੁਆਲੇ ਉਹਨਾਂ ਦਾ ਐਕਸਟਰਾ ਪੈਟਰੋਲ ਰਹੇਗਾ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ। ਸੋ ਕਿਸੇ ਨੂੰ ਵੀ ਇਸ ਗੱਲ ਦੀ ਡਰਨ ਦੀ ਕੋਈ ਲੋੜ ਨਹੀਂ ਗੀ ਕਿ ਇੱਥੇ ਵੀ ਕੋਈ ਇੱਦਾਂ ਦਾ ਇੰਸੀਡੈਂਟ ਹੋਣ ਦਾ ਕੋਈ ਚਾਂਸ ਨਹੀਂ ਗਾ। ਅਤੇ ਵੱਡੇ ਪੱਧਰ 'ਤੇ ਜਿੱਥੇ ਹੋਲਾ ਮਹੱਲਾ ਮਨਾਇਆ ਜਾਂਦਾ ਹੈ ਵਿਸ਼ਵ ਭਰ ਦੇ ਵਿੱਚ, ਤਾਂ ਸੈਨ ਹੋਜ਼ੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਉਸ ਨੂੰ ਲੈ ਕੇ ਖਾਸ ਤਿਆਰੀਆਂ ਹੋ ਰਹੀਆਂ ਹਨ। ਲੇਕਿਨ ਮੈਂ ਦਰਸ਼ਕਾਂ ਨੂੰ ਇਹ ਜ਼ਰੂਰ ਦੱਸਣਾ ਚਾਹੁੰਦਾ, ਬੌਬ ਢਿੱਲੋਂ ਜੀ ਸਾਨੂੰ ਇਹ ਜ਼ਰੂਰ ਦੱਸਣ ਕਿ ਕਿਹੜੀ ਕਿਹੜੀ ਉਂਗੀਆਂ ਸ਼ਖਸੀਅਤਾਂ ਇਹਦੇ ਵਿੱਚ ਸ਼ਮੂਲੀਅਤ ਕਰਨਗੀਆਂ, ਉਹ ਵੀ ਇੱਕ ਵਾਰੀ ਅਸੀਂ ਸੰਗਤ ਨੂੰ ਦੱਸ ਦਈਏ। ਆਪਣੇ ਢਾਡੀ ਜਥੇ ਜ਼ੋਰ ਦਿਖਾ ਦੇਣਗੇ ਅਤੇ ਗੱਤਕੇ ਦਾ ਤੁਹਾਨੂੰ ਦੱਸੇ ਦਿੱਤਾ, ਹੋਰ ਤਰ੍ਹਾਂ ਤਰ੍ਹਾਂ ਦਾ ਜਿਹੜਾ ਫੂਡ ਜਿਹੜਾ ਕਿ ਪੰਜਾਬ ਦੇ ਵਿੱਚ ਹੀ ਅਵੇਲੇਬਲ ਹੁੰਦਾ ਆ, ਗੰਨੇ ਦਾ ਜੂਸ ਅਤੇ ਕੌਰਨ ਦੇ ਔਨ ਦਾ ਕਾਬ ਜਿਹੜੇ ਕਿ ਅਸੀਂ ਇੱਥੇ ਆਪਣੀ ਧਰਤੀ ਦੇ ਉੱਤੇ ਉਗਾਇਆ ਹੈਗਾ, ਉਹ ਸਾਰੀ ਸੰਗਤਾਂ ਨੂੰ ਪਿਛਲੇ ਸਾਲ ਅਖੀਰ ਤੱਕ ਨਹੀਂ ਸੀ ਮੁੱਕਿਆ, ਨਾ ਗੰਨੇ ਦਾ ਜੂਸ ਅਤੇ ਨਾ ਛੱਲੀਆਂ, ਤਾਂ ਉਹ ਅਸੀਂ ਉਹਨਾਂ ਨੂੰ ਛਕਾਵਾਂਗੇ। ਹੋਰ ਆਲੇ ਦੁਆਲੇ ਦੇ ਜਿੰਨੇ ਵੀ ਸਾਡੇ ਰੈਸਟੋਰੈਂਟਸ ਹੈਗੇ ਆ ਉਹ ਜਾਂ ਕਈ ਗਰੁੱਪਸ ਹੈਗੇ ਆ, ਉਹਨਾਂ ਨੇ ਫ੍ਰੀ ਫੂਡ ਦਾ ਇੰਤਜ਼ਾਮ ਕੀਤਾ ਹੈਗਾ, ਸੋ ਉਹ ਹੋਏਗਾ। ਅਤੇ ਨਾਲੋ ਨਾਲ ਹਿੰਮਤ ਚੱਲ ਰਹੀ ਸੀ ਕਿ ਮੱਕੀ ਦੀ ਰੋਟੀ ਅਤੇ ਸਾਗ ਦਾ ਵੀ ਇੰਤਜ਼ਾਮ ਹੋਵੇ, ਅਤੇ ਉਹ ਥੋੜ੍ਹਾ ਜਿਹਾ ਮੱਕੀ ਦੀ ਰੋਟੀ ਬਣਾਉਣੀ ਔਖੀ ਹੋ ਜਾਂਦੀ ਹੈ, ਸਾਡੀ ਮਸ਼ੀਨ ਤਾਂ ਨਹੀਂ ਕੰਮ ਕੀਤੀ, ਅਤੇ ਉਹਦਾ ਵੀ ਇੰਤਜ਼ਾਮ ਹੋਏਗਾ ਜੀ। ਮੈਂ ਦੀਪਕ ਜੀ ਨੂੰ ਦਰਖਵਾਸਤ ਕਰਾਂਗਾ ਕਿ ਉਹ ਬਿਲਕੁਲ ਉੱਥੇ ਦੇਖੋ ਤੁਸੀਂ ਗੰਨੇ ਦਾ ਰਸ ਜਿੱਥੇ ਬੌਬ ਜੀ ਕਹਿ ਰਹੇ ਨੇ ਉੱਥੇ ਮਸ਼ੀਨ ਬਕਾਇਦਾ ਤੌਰ 'ਤੇ ਲਗਾਈ ਗਈ ਹੈ, ਔਰ ਫਾਰਮ ਤੋਂ ਜਿਹੜੇ ਸਪੈਸ਼ਲ ਗੰਨੇ ਨੇ ਉਹ ਇੱਥੇ ਲਿਆਏ ਗਏ ਨੇ ਤਾਂ ਕਿ ਜਿਹੜਾ ਫਰੈਸ਼ ਤੁਹਾਨੂੰ ਗੰਨੇ ਦਾ ਜੂਸ ਕੱਲ੍ਹ ਇੱਥੇ ਸਰਵ ਕੀਤਾ ਜਾਏਗਾ, ਲੰਗਰ ਤੁਹਾਨੂੰ ਲੰਗਰ ਦੀ ਇੱਥੇ ਜਿਹੜੀ ਸੇਵਾ ਉਹ ਵੀ ਵੱਡੇ ਪੱਧਰ 'ਤੇ ਇੱਥੇ ਹੋਏਗੀ। ਸਰਸੋਂ ਦਾ ਸਾਗ, ਮੱਕੇ ਦੀ ਰੋਟੀ, ਨਾਨ, ਦਾਲ, ਸਬਜ਼ੀ, ਵੱਖ ਵੱਖ ਤਰ੍ਹਾਂ ਦੇ ਜਿਹੜੇ ਇੱਥੇ ਸਟੋਲ ਨੇ ਉਹ ਲਗਾਏ ਗਏ ਨੇ। ਅਤੇ ਮੈਨੂੰ ਲੱਗਦਾ ਕਿ ਲੰਗਰ ਦੇ ਵਿੱਚ ਤਾਂ ਵੈਸੇ ਹੀ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਹੁੰਦੀ ਹੈ ਕਿ ਉਹਦੇ ਵਿੱਚ ਸਵਾਦ ਹੁੰਦਾ, ਅਤੇ ਜਿਹੜੇ ਹੋਰ ਵੀ ਵੱਖ ਵੱਖ ਇੱਥੇ ਸਟੋਲਸ ਨੇ ਉਹ ਲਗਾਏ ਜਾਣਗੇ। ਜੇਕਰ ਤੁਹਾਨੂੰ ਕੋਈ ਐਸੈਸਰੀਜ਼ ਚਾਹੀਦੀ ਹੈਗੀ ਹੈ, ਗੁਟਕਾ ਸਾਹਿਬ ਚਾਹੀਦਾ, ਕੜੇ ਚਾਹੀਦੇ ਹਨ, ਜਾਂ ਫਿਰ ਤੁਹਾਨੂੰ ਕੋਈ ਹੋਰ ਐਸੈਸਰੀਜ਼ ਚਾਹੀਦੀ ਹੈ, ਉਹਨੂੰ ਵੀ ਲੈ ਕੇ ਖਾਸ ਇੱਥੇ ਪ੍ਰਬੰਧ ਜਿਹੜਾ ਉਹ ਕੀਤਾ ਗਿਆ, ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਸਿੰਘ ਨੇ ਕਿਵੇਂ ਕਿਸ ਤਰੀਕੇ ਨਾਲ ਤਿਆਰੀ ਕਰ ਰਹੇ ਨੇ। ਬਕਾਇਦਾ ਤੌਰ 'ਤੇ ਇੱਥੇ ਜਿਹੜੇ ਫਲੈਗ ਨੇ ਉਹ ਵੀ ਲਗਾਏ ਗਏ ਨੇ, ਔਰ ਘੋੜਸਵਾਰੀ ਦੇ ਲਈ ਖਾਸ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਅਤੇ ਬਹੁਤ ਵੱਡਾ ਗਰਾਊਂਡ ਹੈ, 30,000 ਦੇ ਲਗਭਗ ਜਿਹੜੀ ਸੰਗਤ ਹੈ ਉਹ ਇੱਥੇ ਆ ਸਕਦੀ ਹੈ ਔਰ ਕੱਲ੍ਹ ਪਹੁੰਚੇਗੀ। ਅਤੇ ਜਸ ਬ੍ਰੋਡਕਾਸਟਿੰਗ ਟੀਮ ਜਿਹੜੀ ਹੈ ਉਹ ਵੀ ਇੱਥੇ ਜ਼ਮੀਨੀ ਪੱਧਰ 'ਤੇ ਪਹੁੰਚੀ ਹੋਈ ਹੈ, ਉਹ ਵੀ ਲਾਈਵ ਤਸਵੀਰਾਂ ਕੈਦ ਕਰੇਗੀ। ਜੇਕਰ ਤੁਹਾਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਹੈ, ਜੇਕਰ ਤੁਸੀਂ ਜਸ ਬ੍ਰੋਡਕਾਸਟਿੰਗ ਦੀ ਟੀਮ ਦੇ ਨਾਲ ਰਾਬਤਾ ਕਾਇਮ ਕਰਨਾ ਚਾਹੁੰਦੇ ਹੋ ਤਾਂ info@justbroadcasting.com, harkeerat@justbroadcasting.com ਦੇ ਉੱਤੇ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਸਾਡੀ ਟੀਮ ਦੇ ਵਿੱਚ ਇੱਥੇ ਅਸੀਂ ਸਾਰੇ ਪਹੁੰਚੇ ਹੋਏ ਹਾਂ, ਸਾਡੇ ਡਾਇਰੈਕਟਰ ਬ੍ਰੋਡਕਾਸਟਿੰਗ ਦੀਪਕ ਤਿਮਾਨ ਇੱਥੇ ਨੇ, ਸਾਡੇ ਨਾਲ ਅਸਿਸਟੈਂਟ ਡਾਇਰੈਕਟਰ ਸੁੱਖਾ ਸਾਂਘਾ ਇੱਥੇ ਮੌਜੂਦ ਨੇ, ਸਾਡੇ ਡਾਇਰੈਕਟਰ ਮਾਰਕੀਟਿੰਗ ਅਸ਼ਮਿਤਾ ਇੱਥੇ ਮੌਜੂਦ ਨੇ। ਅਤੇ ਜੇਕਰ ਤੁਸੀਂ ਰਾਬਤਾ ਕਾਇਮ ਕਰਨਾ ਚਾਹੁੰਦੇ ਹੋ, ਕੱਲ੍ਹ ਤੁਹਾਨੂੰ ਕੋਈ ਵੀ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਚੱਲਦਾ, ਟੀਮ ਨੂੰ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ, ਕੱਲ੍ਹ ਤੁਸੀਂ ਆ ਕੇ ਸ਼ਮੂਲੀਅਤ ਕਰ ਸਕਦੇ ਹੋ। ਬੌਬ ਜੀ ਤੋਂ ਜਾਣਨ ਦੀ ਕੋਸ਼ਿਸ਼ ਹੋਰ ਵੀ ਕਰਾਂਗੇ, ਸਿਕਿਉਰਿਟੀ ਦੇ ਹੋਰ ਕੀ ਖਾਸ ਇੱਥੇ ਪ੍ਰਬੰਧ ਕੀਤੇ ਗਏ ਨੇ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਇਸ ਨਿੱਕੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਸ ਬ੍ਰੋਡਕਾਸਟਿੰਗ ਦੀ ਟੀਮ ਹੈ ਜੀ ਸੈਨ ਹੋਜ਼ੇ ਗੁਰਦੁਆਰਾ ਸਾਹਿਬ, ਜਿੱਥੇ ਕੱਲ੍ਹ ਵੱਡੇ ਪੱਧਰ 'ਤੇ ਇੱਥੇ ਜਿਹੜਾ ਹੋਲਾ ਮਹੱਲਾ ਉਹ ਮਨਾਇਆ ਜਾਏਗਾ। ਜਿਵੇਂ ਅਸੀਂ ਤੁਹਾਨੂੰ ਦੱਸਿਆ ਸੀਗਾ, ਜਿਹੜਾ ਖਾਲਸਾ ਹੈ ਉਹ ਹੋਲੀ ਨਹੀਂ ਹੋਲਾ ਖੇਡਦਾ ਔਰ ਮਹੱਲਾ ਕੱਢਦਾ, ਅਤੇ ਕੱਲ੍ਹ ਇੱਥੇ ਮਹੱਲਾ ਕੱਢਿਆ ਜਾਏਗਾ। ਘੁੜਸਵਾਰੀ ਦੇ ਜਿਹੜੇ ਜ਼ੋਹਰ ਨੇ ਉਹ ਦਿਖਾਏ ਜਾਣਗੇ, ਅਤੇ ਜਿਹੜੀ ਗੱਤਕੇ ਦੇ ਜ਼ੋਹਰ ਨੇ ਉਹ ਦਿਖਾਏ ਜਾਣਗੇ। 30,000 ਸੰਗਤ ਜਿਹੜੀ ਆ ਉਹ ਕੱਲ੍ਹ ਇੱਥੇ ਆਉਣ ਵਾਲੀ ਹੈ ਲਗਭਗ, ਉਹਨੂੰ ਲੈ ਕੇ ਕੀ ਪ੍ਰਬੰਧ ਨੇ ਇਹ ਢਿੱਲੋਂ ਸਾਹਿਬ ਤੋਂ ਜ਼ਰੂਰ ਜਾਣਨਾ ਚਾਹੁੰਦਾ। ਸਿਕਿਉਰਿਟੀ ਦਾ ਪੂਰਾ ਇੰਤਜ਼ਾਮ ਹੈ ਜੀ,
4 ਪੁਲਿਸ ਆਫਿਸਰ ਅਤੇ ਆਪਣੇ ਸਾਡੇ ਆਪਣੇ ਸਿਕਿਉਰਿਟੀ ਗਾਰਡਸ ਥਰੂ ਇੱਕ ਕੰਪਨੀ ਹਾਇਰ ਕੀਤੇ ਆ ਜਿਹੜੀ ਕਿ ਸੰਗਤ ਦਾ ਵੀ ਜਿਹੜਾ ਹੈਗੇ ਆ ਪਾਰਟ ਨੇ ਅਤੇ ਉਹਨਾਂ ਨੂੰ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਔਰ ਉਹ ਡੇਲੀ ਬੇਸ 'ਤੇ ਉੱਥੇ ਸੰਡੇ ਨੂੰ ਇਨਵੋਲਵ ਹੁੰਦੇ ਆ ਸਿਕਿਉਰਿਟੀ ਵਾਸਤੇ ਅਤੇ ਉਹ ਆਪਣੇ ਹੋਲੇ ਮਹੱਲੇ ਦੇ ਵਿੱਚ ਸਾਰਾ ਦਿਨ ਇੱਥੇ ਇਨਵੋਲਵ ਬੰਦ ਕਰਦੇ ਅਤੇ ਮੈਂ ਵੇਖ ਪਾ ਰਿਹਾ ਕਿ ਉੱਥੇ ਸਿਕਿਉਰਿਟੀ ਦੇ ਜਿਹੜੇ ਤਮਾਮ ਆਫਿਸਰਸ ਨੇ ਉਹ ਖੜ੍ਹੇ ਹੋਏ ਨੇ ਅਤੇ ਆਪਾਂ ਉਹਨਾਂ ਦੇ ਨਾਲ ਜ਼ਰੂਰ ਉੱਥੇ ਜਾ ਕੇ ਮੁਖਾਤਿਬ ਹੁੰਦੇ ਹਾਂ ਅਤੇ ਦੇਖਦੇ ਹਾਂ ਕਿ ਕਿਸ ਤਰੀਕੇ ਦੀ ਤਿਆਰੀਆਂ ਜਿਹੜੇ ਨੇ ਉਹ ਕਰ ਰਹੇ ਨੇ ਔਰ ਕੀ ਉਹਨਾਂ ਨੇ ਲੇਆਊਟ ਪਲਾਨ ਜਿਹੜਾ ਉਹ ਤਿਆਰ ਕੀਤਾ ਔਰ ਕੱਲ੍ਹ ਸਿਕਿਉਰਿਟੀ ਨੂੰ ਲੈ ਕੇ ਖਾਸ ਪ੍ਰਬੰਧ ਗੁਰਦੁਆਰੇ ਦੀ ਬਾਉਂਡਰੀਜ਼ 'ਚ ਕੀ ਕੀਤੇ ਗਏ ਨੇ ਅਤੇ ਉਹ ਆਪਾਂ ਜ਼ਰੂਰ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰ ਲੈਂਦੇ ਹਾਂ ਅਤੇ ਟੀਮ ਜਿਹੜੀ ਹੈ ਪੂਰੀ ਪ੍ਰੋਫੈਸ਼ਨਲ ਲੱਗ ਰਹੀ ਹੈ ਤਾਂ ਤੁਸੀਂ ਵੇਖ ਸਕਦੇ ਹੋ ਆਪਣੇ ਗੱਭਰੂ ਇੱਥੇ ਮੌਜੂਦ ਨੇ ਕਿਉਂਕਿ ਜੋ ਕੱਲ੍ਹ ਵੱਡੇ ਪੱਧਰ 'ਤੇ ਇੱਥੇ ਸਿਕਿਉਰਿਟੀ ਨੂੰ ਸੰਭਾਲਣਗੇ ਔਰ ਸਿਕਿਉਰਿਟੀ ਦਾ ਇੰਤਜ਼ਾਮ ਇਹਨਾਂ ਨੇ ਵਧੀਆ ਤਰੀਕੇ ਨਾਲ ਕੀਤਾ ਹੋਇਆ ਸਿਕਿਉਰਿਟੀ ਦੇ ਪੈਰੋਕਾਰ ਔਰ ਸਿਕਿਉਰਿਟੀ ਦੇ ਪ੍ਰਮੁੱਖ ਮੇਰੇ ਨਾਲ ਇਸ ਟਾਈਮ ਮੌਜੂਦ ਨੇ ਉਹ ਕੀ ਕਹਿਣਾ ਚਾਹੁੰਦੇ ਆ ਬੋਬ ਜੀ ਮੈਂ ਸਭ ਤੋਂ ਪਹਿਲਾਂ ਚਾਹੁੰਦਾ ਕਿ ਤੁਸੀਂ ਜ਼ਰੂਰ ਉਹਨਾਂ ਨੂੰ ਤਾਰੂਫ ਕਰਾਓ ਇਹ ਜੀ ਸਾਡੇ ਸਿਮਰਨ ਸਿੰਘ ਕੰਬੋ ਇਹਨਾਂ ਇਹ ਹੈਗੇ ਇੰਚਾਰਜ ਸਿਕਿਉਰਿਟੀ ਦੇ ਇਹ ਕਈ ਮਹੀਨਿਆਂ ਤੋਂ ਕਈ ਸਾਲਾਂ ਤੋਂ ਐਕਚੁਅਲੀ ਕਰ ਰਹੇ ਨੇ ਕੰਮ ਅਤੇ ਹੁਣ ਇਹਨਾਂ ਨੇ ਆ ਟੀਮ ਬਾਕੀ ਅਸੈਂਬਲ ਕੀਤੀ ਹੈ ਜਿਹੜਾ ਕਿ ਫੁੱਲੀ ਟ੍ਰੇਨਡ ਟੂ ਦਾ ਸਿਕਿਉਰਿਟੀ ਸੋ ਇਹ ਤੁਹਾਨੂੰ ਬਾਕੀ ਦੀ ਜਿਹੜੀ ਇੰਤਜ਼ਾਮ ਕੱਲ੍ਹ ਦਾ ਹੈਗਾ ਉਹਦੇ ਬਾਰੇ ਤੁਹਾਨੂੰ ਦੱਸਣਗੇ ਵੀ ਕੀ ਮੈਂ ਮੈਂ ਜੋ ਥੋੜ੍ਹਾ ਜਿਹਾ ਰਿਸਰਚ ਕੀਤੀ ਸੀਗੀ ਜਦ ਮੈਂ ਇਹਨਾਂ ਤੋਂ ਆਫ ਕੈਮਰਾ ਗੱਲ ਕਰ ਰਿਹਾ ਸੀਗਾ ਸੋ ਦੇ ਆਲ ਆਰ ਪ੍ਰੋਫੈਸ਼ਨਲਸ ਦੇ ਆਪਣੇ ਆਪਣੇ ਬਿਜ਼ਨਸ ਦੇ ਵਿੱਚ ਨੇ ਬਟ ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕਰ ਰਹੇ ਨੇ ਲਗਭਗ 3 ਸਾਲਾਂ ਤੋਂ ਔਰ 3 ਸਾਲਾਂ ਨੂੰ ਲੀਡ ਕਰ ਰਹੇ ਨੇ ਭਾਅ ਜੀ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਵਲੰਟੀਅਰ ਕਰਕੇ ਗੁਰੂ ਦੀ ਸੇਵਾ ਕਰਕੇ ਕਿਵੇਂ ਮਹਿਸੂਸ ਕਰਦੇ ਹਨ ਹਾਂਜੀ ਸੋ ਆਪਣਾ ਆਉਣ ਵਾਲਾ ਜਿਹੜਾ ਪ੍ਰੋਗਰਾਮ ਹੈਗਾ ਜੀ ਉਹਦੇ ਲਈ ਪਹਿਲੀ ਤਾਂ ਸਾਡੀ ਤਿਆਰੀ ਇਹ ਹੈਗੀ ਹੈ ਵੀ ਪੁਲਿਸ ਦੀ ਟੀਮ ਹੋਏਗੀ ਸਾਡੇ ਨਾਲ ਪ੍ਰਾਈਵੇਟ ਸਿਕਿਉਰਿਟੀ ਦੇ ਬੰਦੇ ਹੋਣਗੇ 10 ਬੰਦੇ ਪ੍ਰਾਈਵੇਟ ਸਿਕਿਉਰਿਟੀ ਦੇ ਹੋਣਗੇ ਪਰ ਸਭ ਤੋਂ ਜ਼ਿਆਦਾ ਜਿਹੜੀ ਟ੍ਰੇਨਡ ਟੀਮ ਸਾਡੇ ਕੋਲ ਹੈਗੀ ਹੈ ਉਹ ਆਹ ਜਿਹੜੇ ਗੁਰਦੁਆਰੇ ਦੀ ਆਪਣੀ ਵੋਲੰਟੀਅਰ ਫੋਰਸ ਹੈ ਅਸੀਂ 3 ਸਾਲ ਤੋਂ ਗੁਰਦੁਆਰੇ ਦੇ ਨਾਲ ਹੈਗੇ ਹਾਂ ਵੀ ਆਰ ਆਲ ਆਰਮਡ ਟ੍ਰੇਨਡ ਪ੍ਰੋਫੈਸ਼ਨਲ ਸਿਕਿਉਰਿਟੀ ਪੀਪਲ ਅਤੇ ਇਹ ਸਾਡੀ ਮੇਨ ਜਿਹੜੀ ਮੋਟੀਵੇਸ਼ਨ ਇਹ ਹੈਗੀ ਹੈ ਜੀ ਵੀ ਗੁਰੂ ਘਰ ਦੀ ਸੇਵਾ ਅਤੇ ਸਿਕਿਉਰਿਟੀ ਲਈ ਅਸੀਂ ਕਿਉਂ ਇਹ ਜ਼ਿੰਮੇ ਲਿਆ ਹੈਗਾ ਵੀ ਸਾਡੇ ਸਾਰਿਆਂ ਦੇ ਬੱਚੇ ਖਾਲਸਾ ਸਕੂਲ ਦੇ ਵਿੱਚ ਪੜ੍ਹਦੇ ਨੇ ਸਾਡੀਆਂ ਫੈਮਿਲੀਜ਼ ਇੱਥੇ ਆਉਂਦੀਆਂ ਨੇ ਸੋ ਆਪਣੀ ਹੈਰੀਟੇਜ ਨੂੰ ਵੇਖ ਕੇ ਆਪਣੀ ਬੈਕਗਰਾਊਂਡ ਨੂੰ ਵੇਖ ਕੇ 3 ਸਾਲ ਪਹਿਲਾਂ ਅਸੀਂ ਕਮੇਟੀ ਨੂੰ ਇੱਕ ਤਰ੍ਹਾਂ ਪ੍ਰਪੋਜ਼ਲ ਦਿੱਤੀ ਸੀ ਵੀ ਸਾਡੀ ਸਿਕਿਉਰਿਟੀ ਆਪਣੀ ਹੋਣੀ ਚਾਹੀਦੀ ਹੈ ਅਸੀਂ ਕਿਸੇ ਹੋਰ 'ਤੇ ਡਿਪੈਂਡ ਨਾ ਕਰੀਏ ਸੋ ਸਾਡੀ ਜਿਹੜੀ ਟੀਮ ਹੈ ਸਾਨੂੰ ਸਾਡੀ ਜਿਹੜੀ ਲਾਈਸੈਂਸਡ ਟ੍ਰੇਨਿੰਗ ਹੈਗੀ ਹੈ ਕੈਲੀਫੋਰਨੀਆ ਸਟੇਟ ਦੇ ਹਿਸਾਬ ਦੇ ਨਾਲ ਅਤੇ ਸੋ ਨਾਲ ਹੀ ਜਿਹੜੀ ਸਾਡੀ ਟ੍ਰੇਨਿੰਗ ਹੈਗੀ ਹੈ ਉਹਦੇ ਵਿੱਚ ਕਮਿਊਨਿਟੀ ਦੇ ਵੀ ਜਿਹੜੇ ਖਾਸ ਪ੍ਰੋਫੈਸ਼ਨਲਸ ਨੇ ਜਿਹੜੇ ਸ਼ੈਰਫ ਡਿਪਾਰਟਮੈਂਟ ਦੇ ਨੇ ਜਾਂ ਪੁਲਿਸ ਡਿਪਾਰਟਮੈਂਟਸ ਨੇ ਉਹਨਾਂ ਦੀ ਸਲਾਹ ਦੇ ਨਾਲ ਅਸੀਂ ਤਕਰੀਬਨ ਮਹੀਨੇ ਦੇ ਵਿੱਚ 2 ਵਾਰੀ ਅਸੀਂ ਆਪਣੀ ਟ੍ਰੇਨਿੰਗ ਕਰਦੇ ਹਾਂ ਤਾਂ ਕਿ ਅਸੀਂ ਹਮੇਸ਼ਾ ਤਿਆਰ ਰਹੀਏ ਵੀ ਕਿਸੇ ਵੀ ਤਰ੍ਹਾਂ ਦਾ ਵੇਖ ਪਾ ਰਹੇ ਹਾਂ ਜਿਹੜੀ ਹੋਰ ਜਾਣਕਾਰੀ ਮੈਨੂੰ ਲੱਗਦਾ ਸਾਡੇ ਵਿਊਅਰਸ ਲਈ ਸੰਗਤ ਲਈ ਜ਼ਰੂਰੀ ਹੈ ਕਿੰਨੀ ਪਾਰਕਿੰਗ ਦਾ ਇੱਥੇ ਪ੍ਰਬੰਧ ਹੈਗਾ ਕਿ ਗੱਡੀਆਂ ਅਗਰ ਸਾਡੀ ਸੰਗਤ ਲੈ ਕੇ ਆਉਂਦੀ ਹੈ ਹਾਂਜੀ ਸੋ ਇੱਕ ਤਾਂ ਮੇਨ ਆਪਾਂ ਵੇਖ ਹੀ ਰਹੇ ਹਾਂ ਵੀ ਗੁਰਦੁਆਰੇ ਦੇ ਵਿੱਚ ਕਾਫੀ ਪਾਰਕਿੰਗ ਹੈਗੀ ਹੈ ਇਸ ਤੋਂ ਇਲਾਵਾ 3 ਹੋਰ ਪਾਰਕਿੰਗ ਲੋਟਸ ਨੇ ਅਤੇ ਉਹ ਤਿੰਨੋਂ ਜਿਹੜੇ ਪਾਰਕਿੰਗ ਲੋਟਸ ਨੇ ਉਹਨਾਂ ਦੇ ਮੈਪਸ ਜਿਹੜੇ ਨੇ ਉਹ ਜਿੰਨੇ ਵੀ ਸਾਡੇ ਸਿਕਿਉਰਿਟੀ ਦੇ ਬੰਦੇ ਹੋਣਗੇ ਉਹਨਾਂ ਸਾਰਿਆਂ ਕੋਲ ਮੈਪਸ ਹੋਣਗੇ ਵੀ ਉਹਨਾਂ ਨੂੰ ਸੰਗਤ ਕਿਹੜੀ ਕਿਹੜੀ ਥਾਵਾਂ 'ਤੇ ਜਾ ਕੇ ਪਾਰਕ ਕਰ ਸਕਦੀ ਹੈ ਹਰ ਪਾਰਕਿੰਗ ਲੋਟ ਦੇ ਵਿੱਚ ਸਾਡੀ ਸਿਕਿਉਰਿਟੀ ਹੋਏਗੀ ਅਤੇ ਸਾਰੇ ਦੇ ਜਿੰਨੇ ਵੀ ਸਿਕਿਉਰਿਟੀ ਦੀ ਟੀਮ ਹੈਗੀ ਹੈ ਉਹ ਸਾਰੇ ਇੱਕ ਦੂਜੇ ਦੇ ਨਾਲ ਵਾਇਰਲੈਸ ਅਤੇ ਕਨੈਕਟਡ ਹੋਣਗੇ ਹਰ ਟਾਈਮ 'ਤੇ ਜੀ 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 ਸਰ ਪਾਰਕਿੰਗ ਵਾਸਤੇ ਸਾਡੇ ਹੋਰ ਪਾਰਕਿੰਗ ਅਟੈਂਡੈਂਟਸ ਵੀ ਹੈਗੇ ਜਿਹੜੇ ਕਿ ਪਾਰਕਿੰਗ ਹੈਂਡਲ ਕਰਨਗੇ ਸਾਡੀ ਸਿਕਿਉਰਿਟੀ ਜਿਹੜੀ ਆ ਸਾਡੀ ਵਾਕ ਥਰੂ ਸਾਰੇ ਜਿੰਨੀ ਵੀ ਗੈਦਰਿੰਗ ਹੈਗੀ ਉਹਦੇ ਹਿਸਾਬ ਨਾਲ ਚੱਲੇਗੀ ਅਤੇ ਬਾਕੀ ਤਾਂ ਟਾਈਮ ਦੇ ਉੱਤੇ ਜਿਸ ਤਰ੍ਹਾਂ ਦੀ ਵੀ ਅਪਡੇਟ ਹੋਏਗੀ ਹੋਰ ਵੀ ਕਰਨਾ ਪੈ ਰਿਹਾ ਕੁਛ ਅਤੇ ਉਸ ਹਿਸਾਬ ਨਾਲ ਔਨ ਦਾ ਸਪੋਟ ਹੋ ਜਾਏਗਾ ਕੁਛ ਵੀ ਜੀ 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 ਜਿਵੇਂ ਅਸੀਂ ਦੱਸ ਰਹੇ ਸੀਗੇ ਕਿ ਗੁਰਦੁਆਰਾ ਸਾਹਿਬ ਦਾ ਨਿਰਮਾਣ ਜਿਹੜਾ ਉਹ ਲਗਭਗ ਕਈ ਸਾਲ ਪਹਿਲਾਂ ਜਦ ਸ਼ੁਰੂ ਹੋਇਆ ਲੇਕਿਨ ਹੋਣ ਦੇ ਵਿੱਚ ਜਦ ਪੂਰੀ ਸੰਗਤ ਦੇ ਵਿੱਚ ਯੂਨਾਈਟਡ ਸਟੇਟਸ ਆਫ ਅਮੈਰੀਕਾ ਦੇ ਵਿੱਚ ਵਿਸ਼ਵ ਭਰ ਦੇ ਵਿੱਚ ਪਿਛਲੇ 4-5 ਸਾਲਾਂ ਤੋਂ ਆਇਆ ਕਿਉਂਕਿ ਅਲੌਕਿਕ ਨਜ਼ਾਰਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਵੇਖਣ ਨੂੰ ਬਣਦਾ ਕਿਉਂਕਿ ਆਲੇ ਦੁਆਲੇ ਅਸੀਂ ਦੇਖ ਸਕਦੇ ਹਾਂ ਪਹਾੜੀਆਂ ਹੈਗੀਆਂ ਔਰ ਇੰਨੀ ਵਧੀਆ ਇੱਥੇ ਦਾ ਵੈਦਰ ਹੈਗਾ ਕਿ ਲੱਗਦਾ ਕਿ ਬਸ ਪੀਸਫੁਲੀ ਤੁਸੀਂ ਇੱਥੇ ਆਓ ਸਿਮਰਨ ਕਰੋ ਔਰ ਇੱਥੇ ਜਿਹੜੇ
ਪ੍ਰੋਗਰਾਮ ਹੁੰਦੇ ਨੇ, ਸਮਾਗਮ ਹੁੰਦੇ ਨੇ, ਉਹਦੇ ਵਿੱਚ ਆ ਕੇ ਸ਼ਮੂਲੀਅਤ ਕਰੋ। ਵੱਡੇ ਪੱਧਰ 'ਤੇ ਜਿਹੜਾ ਹੁਣ ਕੱਲ੍ਹ ਹੋਲਾ ਮਹੱਲਾ ਹੋਣ ਜਾ ਰਿਹਾ ਉਹਨੂੰ ਲੈ ਕੇ ਇੱਥੇ ਤਿਆਰੀਆਂ ਜਿਹੜੀਆਂ ਹੋਣ ਕੀਤੀ ਜਾ ਰਹੀਆਂ। ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਬੌਬ ਢਿੱਲੋਂ ਜੀ ਨੇ ਕਿਹਾ ਕਿ ਅਸੀਂ ਵੱਡੇ ਲੈਵਲ 'ਤੇ ਇੱਥੇ ਸੰਗਤਾਂ ਨੂੰ ਅਸੀਂ ਇਨਵਾਈਟ ਕੀਤਾ, ਅਤੇ ਅਸੀਂ ਹੁਣ ਜਾਣਾ ਚਾਹੁੰਦੇ ਹਾਂ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਕੱਲ੍ਹ ਕੀ ਪ੍ਰੋਗਰਾਮ ਉਸਾਰਿਆ ਜਾ ਰਿਹਾ, ਕਿਹੜੇ ਕਿਹੜੇ ਢਾਡੀ ਜੱਥੇ ਔਰ ਜਥੇਬੰਦੀਆਂ ਇੱਥੇ ਸ਼ਮੂਲੀਅਤ ਕਰਨਗੀਆਂ, ਉਹ ਵੀ ਜਾਣ ਲੈਂਦੇ ਹਾਂ। ਇਹ ਢਾਡੀ ਜਥੇ ਤਾਂ ਇੱਥੇ ਸਟੇਜ 'ਤੇ ਹੋਣੇ ਆ, ਫਿਰ ਸ਼ਾਮ ਨੂੰ ਜਿਹੜਾ ਹੈਗਾ ਆ ਦਰਬਾਰ ਸਾਹਿਬ 'ਚ ਹੋਣਗੇ। ਅਤੇ ਸਾਡੇ ਜਿਹੜੇ ਅਸੀਂ ਜਿਸ ਤਰ੍ਹਾਂ ਮੈਨੇਜ ਕਰਦੇ ਹਾਂ, ਇੱਕ ਕਮੇਟੀ ਦਾ ਮੈਂਬਰ ਸਾਰੇ ਇਵੈਂਟ ਦਾ ਇੰਚਾਰਜ ਹੈ, ਉਹ ਹੈ ਸਰਦਾਰ ਸੁਖਦੇਵ ਸਿੰਘ ਬੈਨੀਵਾਲ। ਸੁਖਦੇਵ ਸਿੰਘ ਬੈਨੀਵਾਲ ਹੈ ਕਮੇਟੀ ਦਾ ਰੈਗੂਲਰ ਮੈਂਬਰ, ਪਰ ਇਸ ਇਵੈਂਟ ਦਾ ਪੂਰਾ ਇੰਚਾਰਜ ਹੈਗਾ। ਤੋ ਇਹਦੇ ਨਾਲ ਵੀ ਗੱਲ ਕਰਾ ਦਿਓ, ਅਤੇ ਇਹ ਹੋਰ ਜਿਹੜਾ ਪ੍ਰੋਗਰਾਮ ਜਿਹੜਾ ਕਿ ਮੈਂ ਨਹੀਂ ਦੱਸ ਸਕਿਆ। ਸੁਖਦੇਵ ਸਿੰਘ ਬੈਲੀਵਾਲ ਜੀ ਬਾਰੇ ਮੈਂ ਜਾਣਕਾਰੀ ਦਰਸ਼ਕਾਂ ਨੂੰ ਜ਼ਰੂਰ ਦੇ ਦੇਣਾ, ਆਪਣੇ ਵਿਊਅਰਸ ਨੂੰ ਜ਼ਰੂਰ ਦੇ ਦੇਣਾ ਕਿ ਜਦ ਪਿਛਲੀ ਵਾਰ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਸੀਗੇ ਤਾਂ ਕਈ ਤਮਾਮ ਮੁੱਦੇ ਜਿਹੜੇ ਇੱਥੇ ਦੇ ਲੋਕਲ ਇਸ਼ੂਜ਼ ਨੇ ਉਹ ਇਹ ਜਾਣਦੇ ਨੇ, ਬਖੂਬੀ ਜਾਣਦੇ ਨੇ। ਜਿਹੜੀ ਲੋਕਲ ਸੰਗਤ ਹੈ ਇਹਨਾਂ ਨਾਲ ਰਾਬਤਾ ਪੂਰਾ ਕਾਇਮ ਰੱਖਿਆ ਹੋਇਆ, ਔਰ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਵੱਡੇ ਪੱਧਰ 'ਤੇ ਅਗਰ ਕੋਈ ਸਮਾਗਮ ਹੁੰਦਾ ਤਾਂ ਡਿਊਟੀ ਇਹਨਾਂ ਨੂੰ ਦਿੱਤੀ ਜਾਂਦੀ ਹੈ। ਅਤੇ ਕੱਲ੍ਹ ਕੀ ਕਿਹੜੇ ਕਿਹੜੇ ਇੱਥੇ ਵੈਂਡਰਸ ਆ ਰਹੇ ਨੇ, ਕੀ ਖਾਸ ਪ੍ਰਬੰਧ ਹੋਰ ਕੀਤੇ ਗਏ ਨੇ, ਇਹਨਾਂ ਨੂੰ ਜ਼ਿਆਦਾ ਜਾਣਕਾਰੀ ਉਹ ਵੀ ਜਾਣ ਲੈਂਦੇ ਹਾਂ। ਹਾਂਜੀ, ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅਤੇ ਜੋ ਇਹ ਕੱਲ੍ਹ ਨੂੰ ਸੈਨੋ ਦੇ ਗੁਰੂ ਘਰ ਵਿਖੇ ਹੋਲਾ ਮਹੱਲਾ ਹੋਣ ਜਾ ਰਿਹਾ ਹੈ, ਉਸ ਦੇ ਵਿੱਚ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਫੈਮਲੀਆਂ ਫਰੈਂਡਸ ਦੇ ਸਮੇਤ ਸਾਰੇ ਜਣੇ ਇੱਥੇ ਪਹੁੰਚੋ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜਿਸ ਤਰ੍ਹਾਂ ਭਾਅ ਜੀ ਨੇ ਦੱਸਿਆ ਵੀ ਇੱਥੇ ਜਿਹੜੇ ਪ੍ਰੋਗਰਾਮ ਹੋ ਰਹੇ ਆ, ਜਿਹੜਾ ਮੇਨ ਦਰਬਾਰ ਹਾਲ ਆ ਉਸ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਕੀਰਤਨ ਨਰੋਲ ਕੀਰਤਨ ਚੱਲੂਗਾ ਜੀ, ਜਿਸ ਦੇ ਵਿੱਚ ਸਾਡੇ ਕੋਲ ਸਪੈਸ਼ਲ ਆਪਣੇ ਦਰਬਾਰ ਸਾਹਿਬ ਦੇ ਜਥੇ ਹੈਗੇ ਆ ਜੀ, ਭਾਈ ਇੰਦਰਜੀਤ ਸਿੰਘ ਜੀ ਖਾਲਸਾ, ਭਾਈ ਹਰਚੰਦ ਸਿੰਘ ਜੀ ਖਾਲਸਾ, ਹੋਰ ਸਾਡੇ ਲੋਕਲ ਜਥੇਦਾਰ ਜਥੇ ਹੈਗੇ ਜੀ, ਜਿਹੜੇ ਵੀ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਕੀਰਤਨ ਚੱਲੂਗਾ। ਸੋ ਸੰਗਤਾਂ ਕਿੱਦਾਂ ਆਉਂਦੀਆਂ, ਜਦੋਂ ਸਵੇਰ ਨੂੰ ਆਉਂਦੀਆਂ ਅੰਦਰ ਦਰਬਾਰ ਹਾਲ ਦੇ ਵਿੱਚ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋ ਕੇ, ਅਤੇ ਫਿਰ ਉੱਥੇ ਕੀਰਤਨ ਸੁਣ ਕੇ ਫਿਰ ਉਹ ਇੱਥੇ ਥੱਲੇ ਜਿਹੜਾ ਆਪਣੇ ਖੁੱਲ੍ਹਾ ਪੰਡਾਲ ਲੱਗਾ ਉਸ ਦੇ ਵਿੱਚ ਆਉਂਦੀਆਂ ਹਨ। ਜਿਹੜਾ ਖੁੱਲ੍ਹਾ ਪੰਡਾਲ ਹੈ ਉਸ ਦੇ ਵਿੱਚ ਢਾਡੀ ਜਥਾ ਢਾਡੀ ਦਰਬਾਰ ਲੱਗਦਾ ਹੈ, ਜਿਸ ਦੇ ਵਿੱਚ ਅਸੀਂ ਖਾਸ ਪੰਜਾਬ ਤੋਂ ਵੀ ਢਾਡੀ ਜਥੇ ਪਹੁੰਚੇ ਹੋਏ ਹਨ। ਸਾਡੇ ਕੋਲ ਹਰਬੰਸ ਸਿੰਘ ਜੀ ਬਿਲਗੇ ਵਾਲਾ ਜਥਾ ਪਹੁੰਚਿਆ ਹੋਇਆ ਢਾਡੀ ਜਥਾ, ਜੋ ਸਾਰੇ ਵੀਕ ਦਾ ਪ੍ਰੋਗਰਾਮ ਆਲਰੇਡੀ ਚਲਾ ਰਹੇ ਨੇ। ਨਾਲ ਇੱਥੇ ਆਪਣੇ ਬੀਬੀ ਚੰਚਲਦੀਪ ਕੌਰ ਜੀ ਅਤੇ ਭਾਈ ਸਰਬਜੀਤ ਸਿੰਘ ਜੀ, ਸਾਡੇ ਇਹ ਤਿੰਨ ਢਾਡੀ ਜਥੇ ਇੱਥੇ ਸਟੇਜ ਦੇ ਉੱਤੇ ਬਾਹਰ ਸ਼ਿਰਕਤ ਕਰਨਗੇ। ਸਟੇਜ ਸਾਡੀ ਨਰੋਲ ਧਾਰਮਿਕ ਸਟੇਜ ਹੈ ਜੀ, ਕੋਈ ਅਸੀਂ ਇੱਥੇ ਕੋਈ ਇੱਦਾਂ ਦਾ ਪੋਲੀਟੀਕਲ ਕੰਮ ਨਹੀਂ ਕਰੀਦਾ ਅਤੇ ਇਹ ਕੋਈ ਪਾਰਟੀਬਾਜ਼ੀ ਵੀ ਨਹੀਂ ਕਰੀਦੀ। ਇੱਥੇ ਨਰੋਲ ਧਾਰਮਿਕ ਪ੍ਰੋਗਰਾਮ ਚੱਲੂਗਾ ਜਿਸ ਦੇ ਵਿੱਚ ਢਾਡੀ ਸ਼ਿਰਕਤ ਕਰਨਗੇ। ਜੋ ਪ੍ਰੋਗਰਾਮ ਬਾਹਰ ਸਟੇਜ 'ਤੇ ਸ਼ੁਰੂ ਹੋਊਗਾ 10:30 ਅਰਦਾਸ ਹੋਊਗੀ, ਉਸ ਤੋਂ ਬਾਅਦ ਜਿਹੜੇ ਬੱਚੇ ਆ ਸਾਡੇ ਖਾਲਸਾ ਸਕੂਲ ਦੇ ਉਹ ਇੱਕ ਸ਼ਬਦ ਦੇ ਸ਼ਿਵਾ ਬਰਮੋਹੇ, ਇਹ ਸ਼ੁਭ ਕਰਮਣ 'ਤੇ ਕਬਹੂ ਨਾ ਟਰੂੰ ਅਰਸਿਓ ਸਭ ਜਾਇਲ ਰੂੰ ਨਿਸ਼ਚੇ ਕਰ ਆਪਣੀ ਜੀਤ ਕਰੂੰ, ਇਹ ਸ਼ਬਦ ਦੇ ਨਾਲ ਸ਼ੁਰੂਆਤ ਹੋਏਗੀ। ਉਸ ਤੋਂ ਬਾਅਦ ਸਾਡਾ ਜਿਹੜਾ ਬੋਏ ਸਕਾਊਟ ਖਾਲਸਾ ਸਕੂਲ ਇੱਕ ਸੈਨੋ ਜੇ ਗੁਰੂ ਘਰ ਪਹਿਲਾ ਹੈ ਜਿੱਥੇ ਬੋਏ ਸਕਾਊਟ ਗਰਲ ਸਕਾਊਟ ਸ਼ੁਰੂ ਕੀਤਾ ਗਿਆ ਹੈ, ਉਹ ਬੋਏ ਸਕਾਊਟ ਆਪਣੇ ਨਿਸ਼ਾਨ ਸਾਹਿਬ ਨੂੰ ਸਲਾਮੀ ਦੇਊਗੀ ਅਤੇ ਨਾਲ ਫਿਰ ਢਾਡੀ ਜਥਾ ਉਸ ਤੋਂ ਬਾਅਦ ਸ਼ੁਰੂਆਤ ਹੋ ਜੂਗੀ ਅਨਾਊਂਸਮੈਂਟਸ ਤੋਂ ਬਾਅਦ। ਅਤੇ ਇਸ ਤਰ੍ਹਾਂ ਚੱਲਦੇ ਚੱਲਦੇ ਪ੍ਰੋਗਰਾਮ ਦੇ ਵਿੱਚ ਸਾਡੀ ਅਨਾਊਂਸਮੈਂਟਸ ਆਊਗੀ ਜਾਂ ਸਾਡੇ ਕੋਈ ਸਪੈਸ਼ਲ ਗੈਸਟਸ ਆਉਂਦੇ ਹਨ, ਜਿੱਦਾਂ ਸਿਟੀ ਦੇ ਆਪਣੇ ਗੈਸਟ ਸੱਦੇ ਹੋਏ ਹਨ, ਮੇਅਰ ਹੋਰ ਵਾਈਸ ਮੇਅਰ ਕਾਉਂਸਲਮੈਨ ਜਾਂ ਆਪਣੇ ਪੁਲਿਸ ਚੀਫ, ਉਹ ਸਾਰੇ ਸੱਦੇ ਹੋਏ ਹਨ, ਉਹ ਆਪਣੇ ਸੰਗਤਾਂ ਨੂੰ ਵਧਾਈਆਂ ਦੇਣਗੇ। ਅਤੇ ਜਾਂ ਜਿਹੜੀਆਂ ਤੁਸੀਂ ਦੱਸਿਆ ਵੀ ਇੱਥੇ ਥੱਲੇ ਜੋ ਵੀ ਅੱਡ ਅੱਡ ਤਰ੍ਹਾਂ ਦੇ ਖੇਡ ਮੇਲੇ ਹੋ ਰਹੇ ਨੇ ਜੀ, ਜਿਸ ਦੇ ਵਿੱਚ ਅਸੀਂ ਕੈਲੀਫੋਰਨੀਆ ਗੱਤਕਾ ਦਲ ਦਾ ਜਿਹੜਾ ਮੇਨ ਤੁਸੀਂ ਜੇ ਆਪਣੇ ਹੋਲੇ ਮਹੱਲੇ ਦਾ ਦੇਖੋ, ਦਸਮ ਪਾਤਸ਼ਾਹ ਨੇ ਜਦੋਂ ਸ਼ੁਰੂ ਕੀਤਾ ਕਿ ਇੱਕ ਜੰਗ ਦੇ ਤੌਰ 'ਤੇ ਕਿਸ ਤਰ੍ਹਾਂ ਉਹਨਾਂ ਨੇ ਹੱਲਾ ਕਰਨਾ ਹੈ, ਉਸੇ ਤਰ੍ਹਾਂ ਹੀ ਖਾਲਸਾਈ ਬਾਣੇ ਦੇ ਵਿੱਚ ਕੈਲੀਫੋਰਨੀਆ ਗੱਤਕਾ ਦਲ ਦੇ ਅਸੀਂ ਹਰੇਕ ਸਾਲ ਹੀ ਉਹ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਥੇ ਇਹ ਪ੍ਰੋਗਰਾਮ ਦੇ ਵਿੱਚ ਕਰਦੇ ਹਨ। ਉਹ ਜਿਹੜਾ ਪ੍ਰੋਗਰਾਮ ਹੁੰਦਾ ਜਿਹੜਾ ਮਹੱਲਾ ਕੱਢਦੇ ਹਾਂ ਉਹ ਆਪਣੇ ਫਰੰਟ ਤੋਂ ਜਿੱਥੇ ਨਿਸ਼ਾਨ ਸਾਹਿਬ ਹੈਗਾ ਜੀ, ਤੁਸੀਂ ਜੇ ਦੇਖੋ ਗੁੰਬਦ ਹੈਗੇ ਉੱਥੇ ਨਿਸ਼ਾਨ ਸਾਹਿਬ ਦੇ ਕੋਲ, ਉੱਥੇ ਪਹਿਲਾਂ ਗੱਤਕੇ ਦਾ ਅਖਾੜਾ ਲੱਗੂਗਾ, ਫਿਰ ਇੱਕ ਨਗਰ ਕੀਰਤਨ ਦੇ ਰੂਪ ਦੇ ਵਿੱਚ ਉੱਥੋਂ ਖਾਲਸਾਈ ਨਗਰ ਰੂਪ ਦੇ ਵਿੱਚ ਨਗਾਰੇ ਵੱਜਦੇ ਹੋਏ ਸਿੰਘ ਆਪਣੇ ਗੱਤਕਾ ਖੇਡਦੇ ਹੋਏ ਅਤੇ ਜਕਾਰੇ ਛੱਡਦੇ ਹੋਏ ਇੱਥੋਂ ਦੀ ਆ ਕੇ ਇੱਥੋਂ ਦੀ ਪਿੱਛੋਂ ਦੀ ਹੋ ਕੇ ਅਤੇ ਉੱਧਰੋਂ ਦੀ ਫਿਰ ਮੇਨ ਗਰਾਊਂਡ ਦੇ ਵਿੱਚ ਐਂਟਰ ਕਰੂਗਾ, ਜਿੱਥੇ ਤੁਸੀਂ ਖੇਡਾਂ ਦਾ ਥੱਲੇ ਦੇਖਿਆ ਆ ਉਹਦੇ ਵਿੱਚ ਦੀ ਹੁੰਦਾ ਹੋਇਆ ਇੱਥੇ ਮੇਨ ਪੰਡਾਲ 'ਚ ਪਹੁੰਚੂਗਾ।
ਉਸ ਵੇਲੇ ਜੈਕਾਰੇ ਲਾਏ ਜਾਣਗੇ ਅਤੇ ਉਸ ਤੋਂ ਬਾਅਦ ਆ ਕੇ ਉਹ ਫਿਰ ਇੱਥੇ ਆ ਕੇ ਗੱਤਕੇ ਦਾ ਅਖਾੜਾ ਲਾਉਣਗੇ ਜੀ। ਇਹ ਕੋਈ ਪ੍ਰੋਗਰਾਮ ਲਾ ਲਓ ਤੁਸੀਂ 11:30 ਤੋਂ 1:30 ਦੇ ਵਿੱਚ ਦਾ ਪ੍ਰੋਗਰਾਮ ਹੋਊਗਾ। 1:30 ਵਜੇ ਫਿਰ ਜਿਹੜੀ ਆ ਛੋਟੇ ਬੱਚਿਆਂ ਦੀਆਂ ਖੇਡ ਮੇਲਾ ਆ ਰੇਸਾਂ ਹਨ ਉਹ ਚੱਲਣਗੀਆਂ ਅਤੇ ਨਾਲ ਦੀ ਨਾਲ ਹੀ ਸਵੇਰ ਤੋਂ ਬੈਸਕਟਬਾਲ ਅਤੇ ਵਾਲੀਬਾਲ ਦੀ ਚੱਲੀ ਜਾਊਂਗੀਆਂ। ਸੋ ਇਹ ਸਾਡਾ ਕੋਈ 4 ਵਜੇ ਤਕਰੀਬਨ ਖੇਡ ਮੇਲਾ ਜਿਹੜਾ ਬੱਚਿਆਂ ਦੀਆਂ ਰੇਸਾਂ ਖਤਮ ਹੋਣਗੀਆਂ। 4 ਵਜੇ ਫਿਰ ਜਿਹੜਾ ਸਾਡੀ ਇੱਕ ਅਖੀਰਲੀ ਮੇਨ ਆਈਟਮ ਹੁੰਦੀ ਆ ਜੀ ਘੋੜ ਸਵਾਰੀ ਕਰਨੀ ਜੀ। ਉਸ ਦੇ ਵਿੱਚ ਅੱਡ ਅੱਡ ਥਾਵਾਂ ਤੋਂ ਕੈਲੀਫੋਰਨੀਆ ਗੱਤਕਾ ਦਲ ਦੇ ਵੀ ਸਿੰਘ ਆਪਣੇ ਘੋੜੇ ਲੈ ਕੇ ਆ ਰਹੇ ਜੀ। ਸਾਡੇ ਕੋਲ ਇੱਥੇ ਲੋਕਲ ਘੋੜੇ ਵੀ ਹੈਗੇ ਆ, ਉਹ ਇਸ ਘੋੜੇ ਦੇ ਵਿੱਚ ਕਿੱਲਾ ਪੁੱਟਣ ਦਾ ਹੋਰ ਆਪਣੀ ਘੋੜ ਅੰਦਾਜ਼ੀ ਦਿਖਾਉਂਦੇ ਆ। ਉਹ ਸਾਡੀ ਸੰਗਤ ਦੀ ਅਖੀਰਲੀ ਆਈਟਮ ਹੁੰਦੀ ਆ, ਬਹੁਤ ਖਿੱਚ ਹੁੰਦੀ ਆ। ਸੈਨੋ ਜੇ ਗੁਰੂ ਘਰ ਇੱਕੋ ਹੀ ਹੈ ਜਿੱਥੇ ਉਹ ਇਸ ਤਰ੍ਹਾਂ ਦਾ ਪ੍ਰੋਗਰਾਮ ਹੁੰਦਾ ਜੀ। ਸਾਰੇ ਤੁਸੀਂ ਵਰਲਡ 'ਚ ਦੇਖ ਲਓ, ਆਪਣੇ ਅਨੰਦਪੁਰ ਸਾਹਿਬ ਤੋਂ ਬਾਅਦ 'ਚ ਇੱਥੇ ਘੋੜ ਸਵਾਰ ਦਾ ਕੀਤਾ ਜਾਂਦਾ, ਕਿਉਂਕਿ ਸਾਡੇ ਕੋਲ ਸੈਨੋ ਦੇ ਸੰਗਤ ਕੋਲ ਖੁੱਲ੍ਹਾ ਮੈਦਾਨ ਹੈ ਜਿੱਥੇ ਅਸੀਂ ਇਹ ਪ੍ਰੋਗਰਾਮ ਕਰ ਸਕਦੇ ਹਾਂ। ਸੋ ਉਸ ਦੇ ਵਿੱਚ ਜਦੋਂ ਉਹ ਘੋੜ ਸਵਾਰੀ ਖਤਮ ਹੁੰਦੀ ਉਸ ਵੇਲੇ ਕੋਈ 5 ਕੁ ਦੇ ਕਰੀਬ ਜਿਹੜਾ ਸਾਡਾ ਸਮਾਗਮ ਆ ਉਹ ਉਸ ਦੀ ਸਮਾਪਤੀ ਹੋ ਜਾਂਦੀ ਹੈ ਅਤੇ ਫਿਰ ਅੰਦਰ ਆ ਕੇ ਸੰਗਤਾਂ ਰਹਿਰਾ ਸੁਣ ਕੇ ਅਤੇ ਆਪਣਾ ਸ਼ਾਮ ਦਾ ਪ੍ਰੋਗਰਾਮ ਸੁਣ ਕੇ ਘਰਾਂ ਨੂੰ ਆਪਣੇ ਆਪਣੇ ਚਲ ਜਾਂਦੀਆਂ ਜੀ। ਸੋ ਇਹ ਸਕੈਜੂਲ ਹੈਗਾ ਆ ਕੱਲ੍ਹ ਦਾ। ਸੋ ਸਾਰੀਆਂ ਸੰਗਤਾਂ ਨੂੰ ਫਿਰ ਬੇਨਤੀ ਹੈ ਵੀ ਤੁਸੀਂ ਪਹੁੰਚੋ। ਜਿਹੜੇ ਅੱਡ ਅੱਡ ਵੈਂਡਰਸ ਲੱਗੇ ਹੋਏ ਹਨ ਜੀ, ਬਹੁਤ ਕਈ ਤਰ੍ਹਾਂ ਦੇ ਆ, ਕੋਈ ਆਪਣੇ ਸੂਟਸ ਵੀ ਵੇਚ ਰਿਹਾ, ਕੋਈ ਆਪਣਾ ਦਿਖਾ ਰਿਹਾ ਆਪਣੀ ਜੋ ਉਹਨਾਂ ਦੀ ਬਿਜ਼ਨਸ ਹੈ ਉਸ ਦੇ ਬਾਰੇ ਦੱਸ ਰਿਹਾ, ਕੋਈ ਖਾਲਸਾਈ ਜਿਹੜੇ ਆਪਣੇ ਖਾਲਸਾ ਏਡ ਹੋ ਗਈ ਜਾਂ ਹੋਰ ਉਹ ਆਪਣਾ ਮੈਸੇਜ ਦੇ ਰਹੇ, ਉਹਨਾਂ ਲਈ ਵੀ ਪੂਰਾ ਸੱਦਾ ਹੈ ਜਿਹੜੇ ਆ ਕੇ ਆਪਣਾ ਇੱਥੇ ਬਿਜ਼ਨਸ ਨੂੰ ਜਿਹੜਾ ਵੀ ਉਹ ਕਰ ਰਹੇ ਨੇ ਕਮਿਊਨਿਟੀ ਲਈ, ਉਹ ਆ ਕੇ ਇੱਥੇ ਆਪਣੀ ਪ੍ਰਦਰਸ਼ਨੀ ਲਗਾ ਸਕਦੇ ਨੇ ਜੀ। ਸੋ ਉਸ ਦੇ ਵਾਸਤੇ ਅਸੀਂ ਆਲਰੇਡੀ ਬੂਥ ਅਸਾਈਨਡ ਕੀਤੇ ਹੋਏ ਆ ਜੀ, ਅੱਡ ਅੱਡ ਬੂਥ ਆਲਰੇਡੀ ਅਸਾਈਨ ਹੋ ਚੁੱਕੇ ਆ। ਹਰੇਕ ਸਾਲ ਹੀ ਅਸੀਂ ਬੂਥ ਵਧਾਈਦੇ ਨੇ ਪਰ ਫਿਰ ਵੀ ਉਹ ਸਾਡੇ ਤੋਂ ਅੱਗੇ ਹਰੇਕ ਸਾਲ ਵੱਧ ਆ ਜਾਂਦੇ ਨੇ। ਸੋ ਸਾਡੇ ਕੋਲ ਇੰਨੇ ਬੂਥਸ ਆਲਰੇਡੀ ਆ ਚੁੱਕੇ ਕਿ ਆਲਰੇਡੀ ਵੇਟਿੰਗ ਲਿਸਟ 'ਤੇ ਹੈਗੇ। ਸੋ ਹੁਣ ਤਾਂ ਉਹ ਸਮਾਪਤੀ ਆਲਰੇਡੀ ਅਸਾਈਨਮੈਂਟ ਹੋ ਚੁੱਕੀ ਹੈ ਜੀ, ਅੱਡ ਅੱਡ ਸਾਰਿਆਂ ਨੂੰ ਪਤਾ ਜਿਹੜੇ ਜਿਹੜੇ ਆ ਰਹੇ ਨੇ ਅਤੇ ਉਹ ਆਲਰੇਡੀ ਹੋ ਚੁੱਕਾ। ਇਸੇ ਤਰ੍ਹਾਂ ਹੀ ਜੀ ਜੋ ਸੰਗਤਾਂ ਲੰਗਰ ਦੀ ਸੇਵਾ ਕਰਦੀਆਂ ਜੀ, ਸੋ ਲੰਗਰ ਵੀ ਆਪਣਾ ਪ੍ਰਬੰਧ 2 ਥਾਂ 'ਤੇ ਹੋਊਗਾ ਜੀ। ਇੱਕ ਤਾਂ ਮੇਨ ਲੰਗਰ ਹਾਲ, ਉੱਥੇ ਗੁਰੂ ਘਰ ਵੱਲੋਂ ਲੰਗਰ ਚੱਲਦਾ ਜੀ, ਸੰਗਤਾਂ ਵੱਲੋਂ ਲੰਗਰ ਚੱਲਦਾ ਸਾਦਾ, ਅਤੇ ਨਾਲ ਦੀ ਨਾਲ ਇੱਥੇ ਸਪੈਸ਼ਲ ਲੰਗਰ ਲਵਾਏ ਜਾਂਦੇ ਜੀ, ਜਿਸ ਦੇ ਵਿੱਚ ਛੋਲੇ ਭਟੂਰਿਆਂ ਦਾ, ਹੋਰ ਛੱਲੀਆਂ ਦਾ, ਗੰਨੇ ਦਾ ਰਸ ਹੋ ਗਿਆ, ਇਹ ਅੱਡ ਅੱਡ ਆਪਣੇ ਸਾਰੇ ਉਸ ਦੇ ਵਿੱਚ ਲਾਉਂਦੇ ਹਨ। ਸੋ ਉਹ ਵੀ ਅੱਡ ਅੱਡ ਜਥੇਬੰਦੀਆਂ ਆ ਕੇ ਪ੍ਰੋਗਰਾਮ ਕਰਦੀਆਂ, ਅਸੀਂ ਉਹਨਾਂ ਦਾ ਵੀ ਸਾਰਿਆਂ ਧੰਨਵਾਦੀ ਹਾਂ। ਹਰੇਕ ਸਾਲ ਸਾਨੂੰ ਸਹਿਯੋਗ ਦਿੰਦੇ ਹਨ ਅਤੇ ਇਸ ਪ੍ਰੋਗਰਾਮ ਨੂੰ ਸਫਲ ਕਰਨ ਦੇ ਵਿੱਚ ਸਾਡੀ ਸਹਾਇਤਾ ਕਰਦੇ ਹਨ। ਉਹ ਵੀ ਕੱਲ੍ਹ ਇੱਥੇ ਹੁੰਮ ਹੁਮ ਆ ਕੇ ਪਹੁੰਚ ਰਹੇ ਨੇ ਅਤੇ ਬੈਨੀਵਾਲ ਸਾਹਿਬ ਜਿਨ੍ਹਾਂ ਨੇ ਪੂਰਾ ਵੇਰਵਾ ਕੱਲ੍ਹ ਦਾ ਇਹਨਾਂ ਨੇ ਦਿੱਤਾ ਹੈਗਾ ਅਤੇ ਹੋਰ ਤਮਾਮ ਜਿਹੜਾ ਨਿਚੋੜ ਆਪਾਂ ਹੁਣ ਇਸ ਪ੍ਰੋਗਰਾਮ ਦੇ ਵਿੱਚ ਕੱਢਾਂਗੇ। ਲੇਕਿਨ ਮੈਂ ਤੁਹਾਨੂੰ ਮਿਲਦਾ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ, ਫਿਰ ਬੋਬ ਢਿੱਲੋਂ ਜੀ ਤੋਂ ਹੋਰ ਵੀ ਤਿਆਰੀ ਆਪਾਂ ਸਮਝ ਲਈਏ ਕੀ ਉਹ ਕਰ ਰਹੇ ਨੇ। ਬ੍ਰੇਕ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਅਤੇ ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅਤੇ ਹੁਣ ਅਸੀਂ ਮੇਨ ਜਿਹੜਾ ਦਰਬਾਰ ਸਾਹਿਬ ਦਾ ਐਂਟਰੈਂਸ ਏਰੀਆ ਹੈਗਾ ਉੱਥੇ ਅਸੀਂ ਇਸ ਟਾਈਮ ਪਹੁੰਚ ਚੁੱਕੇ ਹਾਂ ਅਤੇ ਬੋਬ ਜੀ ਨਾਲ ਗੱਲਾਂ ਹੋ ਰਹੀ ਸੀਗੀਆਂ। ਹੁੰਮ ਹੁੰਮ ਆ ਕੇ ਜਿਹੜੀ ਸੰਗਤ ਹੈਗੀ ਆ ਵੱਖ ਵੱਖ ਟਾਊਨਾਂ ਤੋਂ, ਵੱਖ ਵੱਖ ਸਟੇਟਾਂ ਤੋਂ ਇੱਥੇ ਪਹੁੰਚੀਆਂ ਹੋਈਆਂ ਹਨ। ਲੰਗਰ ਹਾਲ ਜਿਹੜਾ ਹੈਗਾ ਬਿਲਕੁਲ ਠੀਕ ਮੇਰੇ ਪਿੱਛੇ ਹੈਗਾ ਲੰਗਰ ਹਾਲ, ਔਰ ਉੱਥੇ ਵੀ ਕਾਫੀ ਸਾਰੀ ਸੰਗਤ ਜਿਹੜੀ ਉਹ ਲੰਗਰ ਦਾ ਆਨੰਦ ਲੈ ਰਹੀ ਹੈ ਅਤੇ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਲਗਭਗ ਸ਼ੁਰੂ ਹੋ ਚੁੱਕੀ ਹੈ। ਸੰਗਤ ਪਹੁੰਚ ਚੁੱਕੀਆਂ ਹੈਗੀਆਂ ਔਰ ਇਸ ਸਾਈਡ ਵੀ ਜਿਹੜਾ ਪਿੱਛੇ ਪਾਰਕਿੰਗ ਲੋਟ ਹੈਗਾ ਵੱਡਾ। ਅਤੇ ਬੋਬ ਜੀ ਹੁਣ ਮੈਨੂੰ ਦੱਸੋ ਕਿ ਆਪਾਂ ਮੇਨ ਐਂਟਰੈਂਸ ਹਾਲ ਦੀ ਗੱਲ ਕੀਤੀ, ਲੰਗਰ ਹਾਲ ਵੀ ਤੁਹਾਡੇ ਠੀਕ ਅਤੇ ਤੁਹਾਡੇ ਪਿੱਛੇ ਹੈਗਾ ਅਤੇ ਪਾਰਕਿੰਗ ਲੋਟ ਵੀ ਇਸ ਏਰੀਆ 'ਚ ਕਾਫੀ ਹੈਗਾ ਠੀਕ ਹੈ, ਅਤੇ ਪਿੱਛੇ ਤੁਹਾਡਾ ਸਿੱਖ ਹੈਰੀਟੇਜ ਦਾ ਜਿਹੜਾ ਤੁਸੀਂ ਨਿਰਮਾਣ ਕਰਨਾ ਉਹ ਵੀ ਹੈਗਾ ਅਤੇ ਉਹਨੂੰ ਲੈ ਕੇ ਕੱਲ੍ਹ ਤੁਸੀਂ ਕੀ ਐਲਾਨ ਵੱਡਾ ਕਰਨ ਜਾ ਰਹੇ ਹੋ? ਕੱਲ੍ਹ ਨੂੰ ਤਾਂ ਪਹਿਲੀ ਤਾਂ ਗੱਲ ਦੱਸ, ਕੱਲ੍ਹ ਨੂੰ ਪਹਿਲਾਂ ਹੀ ਤਾਂ ਇੰਜੋਏ ਕਰਨਾ ਹੋਲਾ ਮਹੱਲਾ ਅਤੇ ਬਾਕੀ ਉਹਦੇ ਵਿੱਚ ਫਿਰ ਅਸੀਂ ਐਲਾਨ ਕਰਨਾ ਜਿਹੜੇ ਕਿ ਨਵੇਂ ਪ੍ਰੋਜੈਕਟਸ ਜਿਹੜੇ ਸਾਡੇ ਅਸੀਂ ਸ਼ੁਰੂ ਕੀਤੇ ਹੈਗੇ ਆ, ਜਿਹਦੇ ਵਿੱਚ ਸਿੱਖ ਹੈਰੀਟੇਜ ਗਾਰਡਨ ਇੱਕ ਮੇਨ ਜਿਹੜਾ ਹੈਗਾ ਪ੍ਰੋਜੈਕਟ ਹੈਗਾ, ਵਿਚ ਇਸ ਗੋਇੰਗ ਟੇਕ ਮਲਟੀਮਿਲੀਅਨ ਡਾਲਰ ਆਫ ਕੈਪੀਟਲ, ਅਤੇ ਉਹਦੇ ਲਈ ਅਸੀਂ ਗੌਰਮੈਂਟ ਏਜੰਸੀਜ਼ ਦੇ ਤੋਂ ਹੈਲਪ ਦੀ ਲੋਬਿੰਗ ਕਰ ਰਹੇ ਹਾਂ ਅਤੇ ਸੰਗਤਾਂ ਕੋਲੋਂ ਵੀ ਮਨੀ ਰੇਜ਼ ਕਰਦੀ ਕਰ ਰਹੇ ਹਾਂ। ਦੂਸਰਾ ਬਿਗ ਪ੍ਰੋਜੈਕਟ ਹੈਗਾ ਕਿ ਆ ਜਿਹੜੇ ਦੋ ਸਾਹਮਣੇ ਮੇਨ ਹਾਲ ਹੈਗੇ ਆ, ਇਹਨਾਂ ਦੇ ਉੱਤੇ ਸੈਕਿੰਡ ਸਟੋਰੀ ਐਡ ਕਰਨ ਦਾ ਪ੍ਰੋਗਰਾਮ ਹੈ ਅਤੇ ਬਾਕੀ ਤਾਂ ਜਿਹੜੇ ਹੈਗੇ ਛੋਟੇ ਛੋਟੇ ਪ੍ਰੋਗਰਾਮ ਤਾਂ ਚੱਲਦੇ ਹੀ ਰਹਿਣੇ ਹੈਗੇ ਆ। ਸੋ ਆਰਟ ਪ੍ਰੋਗਰਾਮ ਇਹਦੀ ਬਿਹਾਈਂਡ ਦੀ ਦੀਵਾਨ ਹਾਲ, ਵੀ ਵਾਂਟ ਟੂ ਮੇਕ ਆਰਟ ਗੈਲਰੀ ਐਂਡ ਵੀ ਵਾਂਟ ਟੂ ਮੇਕ ਏ ਮਿਊਜ਼ੀਅਮ ਔਨ ਦੀ ਦਰਸ਼ਨੀ ਡਿਊੜੀ ਦੇ ਟੋਪ
ਰੋਡ ਦੇ ਉੱਤੇ। ਗੁਰੂ ਸਾਹਿਬ ਦੇ ਜਿਹੜੇ ਫਲਸਫੇ ਸੀਗੇ, ਗੁਰੂ ਸਾਹਿਬ ਨੇ ਜਿੱਥੇ ਆਪਣੇ ਦਰਬਾਰ ਦੇ ਵਿੱਚ 52 ਕਵੀਆਂ ਨੂੰ ਰੱਖਿਆ ਹੋਇਆ ਸੀ, ਜਿਹਦੇ ਵਿੱਚ ਕਵੀ ਸੀਗੇ, ਜਿਹਦੇ ਵਿੱਚ ਲੇਖਕ ਸੀਗੇ, ਤਾਂ ਉਹ ਜਿਹੜੇ ਸਿਧਾਂਤ ਗੁਰੂ ਸਾਹਿਬ ਫੋਲੋ ਕਰਦੇ ਸੀਗੇ, ਜਿਹਨਾਂ ਸਿਧਾਂਤਾਂ ਦੇ ਉੱਤੇ ਉਹ ਪਹਿਰਾ ਦਿੰਦੇ ਸੀਗੇ, ਅਤੇ ਅੱਜ ਵੀ ਯੂਨਾਈਟਿਡ ਸਟੇਟਸ ਆਫ ਅਮੈਰੀਕਾ ਦੀ ਇਸ ਧਰਤੀ ਦੇ ਉੱਤੇ ਖਾਸ ਤੌਰ 'ਤੇ ਸੈਨ ਹੋਜ਼ੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਸਿਧਾਂਤਾਂ ਨੂੰ ਫੋਲੋ ਕੀਤਾ ਜਾ ਰਿਹਾ। ਅਤੇ ਨਾਲ ਹੀ ਮੈਂ ਇਹ ਵੀ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਸੰਗਤ ਇੱਥੇ ਹੁੰਮ ਹੁਮਾ ਕੇ ਪਹੁੰਚੀ ਹੋਈ ਹੈ, ਅਤੇ ਭੈਣ ਜੀ ਇੱਥੇ ਮੌਜੂਦ ਨੇ, ਕਿੱਥੋਂ ਆਏ ਨੇ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਤੁਸੀਂ? ਸਤਿ ਸ਼੍ਰੀ ਅਕਾਲ, ਸੈਨ ਹੋਜ਼ੇ ਤੋਂ ਹੀ। ਅਤੇ ਕੱਲ੍ਹ ਦੇ ਲਈ ਤੁਸੀਂ ਕਿੰਨੇ ਐਕਸਾਈਟਿਡ ਹੈਗੇ ਹੋ, ਔਰ ਹੋਲੇ ਮਹੱਲੇ ਲਈ ਕੀ ਕੀ ਤਿਆਰੀਆਂ ਤੁਸੀਂ ਕੀਤੀਆਂ ਹੋਈਆਂ? ਬਹੁਤ ਜ਼ਿਆਦਾ ਹੈਗੇ ਐਕਸਾਈਟਿਡ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੱਥੋਂ ਆਏ ਹੋ? ਸਤਿ ਸ਼੍ਰੀ ਅਕਾਲ ਜੀ, ਮੈਂ ਟ੍ਰੇਸੀ ਤੋਂ ਆਈ ਹਾਂ, ਅਤੇ ਸਾਡੀ ਬਹੁਤ ਤਿਆਰੀ ਹੈ ਕੱਲ੍ਹ ਹੋਲੇ ਮਹੱਲੇ 'ਤੇ। ਤੁਸੀਂ ਤੁਹਾਨੂੰ ਭੈਣਾਂ ਲੱਗਦੀ ਹੋ ਕਿ ਤੁਸੀਂ? ਸਿਸਟਰ ਮੇਰੀ ਨਨਾਣ, ਨਨਾਣ ਭਰਜਾਈ। ਦੇਖੋ ਮੈਂ ਭੈਣ ਤੱਕ ਬਿਲਕੁਲ ਠੀਕ ਪਹੁੰਚ ਗਿਆ ਸੀਗਾ, ਤੇ ਸਿਸਟਰ ਇਨ ਲਾ। ਤੇ ਹੋਰ ਤੁਹਾਡੇ ਨਾਲ ਕੌਣ ਕੌਣ ਆਇਆ ਇੱਥੇ? ਹਾਂਜੀ, ਉਹ ਮੇਰੀ ਸਿਸਟਰ ਇਨ ਲਾ, ਦੂਜੀ ਸਿਸਟਰ, ਉਹ ਸਾਰੇ ਉਧਰ ਖੜੇ ਨੇ, ਮੇਰੇ ਹਸਬੈਂਡ। ਹਾਂਜੀ, ਸਾਰੀ ਫੈਮਿਲੀ ਆਈ ਹੈ। ਫੈਮਿਲੀ ਉੱਥੇ ਚਲੀ ਗਈ ਜਦੋਂ ਉਹਨਾਂ ਨੂੰ ਆਪਾਂ ਕਿਹਾ ਸੀਗਾ ਕਿ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਲੇਕਿਨ ਕੋਈ ਗੱਲ ਨਹੀਂ, ਇੱਥੇ ਹੋਰ ਵੀ ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ? ਕਿਰਪਾਲ ਸਿੰਘ ਅਟਵਾਲ। ਅਟਵਾਲ ਸਾਹਿਬ, ਕੀ ਤਿਆਰੀਆਂ ਹੈਗੀ ਕੱਲ੍ਹ ਨੂੰ ਲੈ ਕੇ? ਪਹਿਲਾਂ ਤਾਂ ਸਮੂਹ ਸਾਧ ਸੰਗਤ ਨੂੰ, ਗੁਰੂ ਘਰ ਸਾਹਿਬ ਦੇ ਵਿਖੇ ਜੋ ਹੋਲਾ ਮਹੱਲਾ ਮਨਾਇਆ ਜਾ ਰਿਹਾ, ਉਹਦੀਆਂ ਸਾਰੇ ਸਮੂਹ ਸਾਧ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਪੂਰੀ ਤਿਆਰੀ ਹੋ ਰਹੀ ਆ, ਮਿਊਜ਼ਿਕ ਵਾਲੇ ਆਪਣਾ ਸਾਰਾ ਮਾਈਕ ਸਿਸਟਮ ਸੈਟਅਪ ਕਰ ਰਹੇ ਆ, ਜਿਹੜੇ ਆਪਣੇ ਖਾਣੇ ਵਾਲੇ ਬੂਥ ਆ ਉਹ ਆਪਣੀ ਤਿਆਰੀ ਕਰ ਰਹੇ ਆ, ਅਤੇ ਉਹਦੇ ਨਾਲ ਨਾਲ ਜਿੰਨੇ ਗੱਤਕੇ ਵਾਲੇ ਵੀਰ ਆ ਉਹ ਵੀ ਆਪਣੀ ਤਿਆਰੀ ਵਿੱਚ ਪੂਰੀ ਸਾਰਾ ਦਿਨ, ਕੱਲ੍ਹ ਨੂੰ ਰੌਣਕਾਂ ਲੱਗਣਗੀਆਂ। ਸਮੂਹ ਸਾਧ ਸੰਗਤ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਪਹੁੰਚੋ ਔਰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸੋਲਰ ਦਾ ਵੀ ਨਿਰਮਾਣ ਕੀਤਾ ਗਿਆ, ਅਤੇ ਮੈਂ ਦੀਪਕ ਜੀ ਨੂੰ ਦਰਖਾਸਤ ਕਰਾਂਗਾ ਉਹ ਪਾਰਕਿੰਗ ਦੇ ਉੱਤੇ ਦਿਖਾਉਣ, ਜਿਹੜੀ ਕਿ ਉੱਥੇ ਸੋਲਰ ਪੈਨਲ ਲੱਗੇ ਹੋਏ ਨੇ ਬਤੌਰ ਇਸ ਗੁਰਦੁਆਰਾ ਸਾਹਿਬ। ਇਹ ਪਹਿਲਾ ਗੁਰਦੁਆਰਾ ਸਾਹਿਬ ਹੈਗਾ ਅਮੈਰੀਕਾ ਦੇ ਵਿੱਚ ਜਿੱਥੇ ਲਗਭਗ ਇਸ ਫਿਲੋਸਫੀ ਨੂੰ ਫੋਲੋ ਕੀਤਾ ਜਾ ਰਿਹਾ ਕਿ ਆਪਾਂ ਇਲੈਕਟ੍ਰੀਸਿਟੀ ਨੂੰ ਕਿਵੇਂ ਕੰਜ਼ਿਊਮ ਕਰੀਏ ਸੋਲਰ ਐਨਰਜੀ ਦੇ ਤਹਿਤ। ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਹੋਰ ਵੀ ਇੰਚਾਰਜ ਹਨ, ਉਹਨਾਂ ਦੀ ਕੱਲ੍ਹ ਕੀ ਜ਼ਿੰਮੇਵਾਰੀ ਹੈਗੀ ਹੈ, ਲੰਗਰ ਨੂੰ ਲੈ ਕੇ ਜਿਹੜੇ ਪ੍ਰਬੰਧ ਅਸੀਂ ਦੱਸ ਰਹੇ ਸੀਗੇ ਉਹ ਵੀ ਕੀਤੇ ਗਏ ਨੇ, ਅਤੇ ਮੇਰੇ ਨਾਲ ਹੁਣ ਇਸ ਟਾਈਮ ਮੌਜੂਦ ਹਨ ਗੁਰਦੁਆਰਾ ਸਾਹਿਬ ਦੇ ਮੈਨੇਜਮੈਂਟ ਤੋਂ, ਮੈਨੇਜਮੈਂਟ ਦੇ ਜਿਹੜੇ ਲੰਗਰ ਦੇ ਇੰਚਾਰਜ ਹਨ ਉਹ ਵੀ ਮੇਰੇ ਨਾਲ ਮੌਜੂਦ ਹਨ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਸਤਿਸੰਗ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ ਸਾਹਿਬ ਸੈਨੋਜੇ ਵਿਖੇ ਕੱਲ੍ਹ ਨੂੰ 17 ਮਾਰਚ ਨੂੰ ਹੋਲਾ ਮਹੱਲਾ ਮਨਾਇਆ ਜਾ ਰਿਹਾ ਵਾ, ਅਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਇਸ ਵਿੱਚ ਤੁਸੀਂ ਪਹਿਲੇ ਪ੍ਰੋਗਰਾਮ ਤਾਂ ਸੁਣ ਚੁੱਕੇ ਹੋ, ਅਤੇ ਲੰਗਰ ਦਾ ਜਿਹੜਾ ਕਿ ਅਟੁੱਟ ਗੁਰਦੁਆਰੇ ਦਾ ਭਾਗ ਆ, ਉਸ ਵਿੱਚ ਗੁਰੂ ਕਾ ਲੰਗਰ, ਜਿਸ ਵਿੱਚ ਦਾਲ ਫੁਲਕਾ, ਕੜੀ ਚਾਵਲ ਤੋਂ ਇਲਾਵਾ ਇੱਥੇ ਬਹੁਤ ਭਿੰਨ ਭਿੰਨ ਪ੍ਰਕਾਰ ਦੇ ਜਿਹੜੇ ਆ ਖਾਣੇ ਅਤੇ ਫੂਡ ਜਿਹੜਾ ਜੀ ਉਹ ਅਵੇਲੇਬਲ ਹੋਏਗਾ, ਜਿਸ ਵਿੱਚ ਛੋਲੇ ਭਟੂਰੇ, ਨਾਨ, ਕੁਲਚੇ, ਪਾਪੜੀ ਚਾਟ, ਅਤੇ ਚਾਹ ਪਕੌੜੇ, ਬ੍ਰੈਡ ਪਕੌੜੇ, ਮਿਕਸ ਪਕੌੜੇ, ਜਲੇਬੀਆਂ, ਨੂਡਲਸ, ਅਤੇ ਗੰਨੇ ਦਾ ਰਸ, ਅਤੇ ਸਾਡੇ ਕੋਲ ਜਿੱਦਾਂ ਕੌਰਨ ਨੌਨ ਕੌਬ ਜਿਹੜੀਆਂ ਛੱਲੀਆਂ ਵਗੈਰਾ, ਅਤੇ ਹੋਰ ਬਹੁਤ ਤਰ੍ਹਾਂ ਦੇ ਸਾਡੇ ਕੋਲ ਖਾਣੇ ਜਿਹੜੇ ਆ ਜੀ ਉਹ ਵੀ ਅਵੇਲੇਬਲ ਆ, ਅਤੇ ਕੀਤੇ ਜਾਣਗੇ ਨਿਆਣਿਆਂ ਲਈ, ਖਾਸ ਕਰਕੇ ਜਿੱਦਾਂ ਫਰਾਈਜ਼ ਵਗੈਰਾ ਜਾਂ ਕੁਲਚੇ ਵਗੈਰਾ, ਇਹ ਸਾਰਾ ਕੁਛ ਹੋਏਗਾ ਜੀ। ਅਤੇ ਹੁੰਮ ਹੁਮਾ ਕੇ ਪਹੁੰਚੋ ਜੀ, ਅਤੇ ਬਾਕੀ ਸਾਨੂੰ ਸੇਵਾਦਾਰਾਂ ਦੀ ਵੀ ਲੋੜ ਆ ਜੀ, ਉਹ ਵੀ ਅੱਗੇ ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਦੀ ਗੱਲ ਇੱਥੇ ਕੀਤੀ, ਲੇਕਿਨ ਇੱਕ ਸਵਾਲ ਮੇਰੇ ਜ਼ਹਿਨ ਦੇ ਵਿੱਚ ਆਉਂਦਾ, ਜੇਕਰ ਕੋਈ ਲੰਗਰ ਬਣਾ ਕੇ ਲਿਆਉਣਾ ਚਾਹੁੰਦਾ ਤਾਂ ਉਹਦੇ ਲਈ ਕੀ ਪ੍ਰਬੰਧ ਹੈਗਾ, ਲਿਆ ਸਕਦਾ ਉਹ? ਦੇਖੋ ਜੀ, ਸਾਡਾ ਇਹ ਪ੍ਰੋਗਰਾਮ ਜਿਹੜਾ ਇਹ ਬਹੁਤ ਵੱਡਾ ਆ, ਕਿਉਂਕਿ ਅਸੀਂ ਕੋਈ ਐਕਸਪੈਕਟ ਕਰ ਰਹੇ ਹਾਂ 25,000 ਤੋਂ ਜ਼ਿਆਦਾ ਜਿਹੜੀ ਸੰਗਤ, ਅਤੇ ਇਸ ਵਿੱਚ ਬਾਹਰੋਂ ਜਿਹੜਾ ਲੰਗਰ ਬਣਾ ਕੇ ਲਿਆਉਣ ਵਾਲੀ ਜਿਹੜੀ ਸੰਭਾਵਨਾ ਉਹ ਨਹੀਂ ਹੈ, ਕਿਉਂਕਿ ਅਸੀਂ ਬਹੁਤ ਵੱਡੇ ਵੱਡੇ ਰੇਂਜ ਕੀਤੇ ਆ, ਜਿੱਦਾਂ ਹਰ ਬੂਥ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਚਾਹ ਪਕੌੜਿਆਂ ਦਾ ਲੈ ਲਓ, 5-5, 6-6 ਭੱਠੀਆਂ ਉੱਥੇ ਹੈਗੀਆਂ, ਇਸੇ ਤਰ੍ਹਾਂ ਹੀ ਭਟੂਰਿਆਂ ਦੇ ਵਿੱਚ 5-5, 6-6 ਭੱਠੀਆਂ, ਅਤੇ ਉਹਨਾਂ ਵਿੱਚ ਕਾਫੀ ਜਿਹੜੇ ਉਹ 25-40 ਉਹਨਾਂ ਦੇ ਸੇਵਾਦਾਰ ਆ। ਇਸ ਵਿੱਚ ਜਿਹੜਾ ਘਰੋਂ ਬਣਾ ਕੇ ਲਿਆਉਣ ਵਾਲੀ ਜਿਹੜੀ ਆ ਉਹ ਮਤਲਬ ਇੰਨੀ ਵਧੀਆ ਸੁਵਿਧਾ ਨਹੀਂ ਹੈ ਜੀ। ਠੀਕ ਹੈ, ਅਤੇ ਘਰ ਤੋਂ ਬਸ ਤੁਸੀਂ ਅਪੀਲ ਕਰ ਰਹੇ ਹੋ ਕਿ ਆ ਕੇ ਜ਼ਰੂਰ ਇੱਥੇ ਸ਼ਮੂਲੀਅਤ ਕਰਨ। ਠੀਕ ਹੈ ਜੀ, ਬਿਲਕੁਲ, ਅਤੇ ਇੱਥੇ ਵਰਤਾਉਣ ਦੀ ਸੇਵਾ ਜਿਹੜੀ ਉਹ ਕੀਤੀ ਜਾਏ, ਅਤੇ ਆਪਾਂ ਉੱਥੇ ਚੱਲਦੇ ਹਾਂ ਬੋਬ ਜੀ, ਅਤੇ ਜਿਹੜੇ ਉੱਥੇ ਹੋਰ ਵੀ ਸੰਗਤ ਮੌਜੂਦ ਹੈਗੀ ਹੈ ਉਹਨਾਂ ਤੋਂ ਵੀ ਆਪਾਂ ਜਾਣ ਲੈਂਦੇ ਹਾਂ। ਅਤੇ ਜਿਵੇਂ ਆਪਾਂ ਦੱਸ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੱਖ ਵੱਖ ਜਿਹੜੀਆਂ ਤਿਆਰੀਆਂ ਹੈਗੀਆਂ ਉਹ ਕੀਤੀਆਂ ਗਈਆਂ ਹਨ, ਅਤੇ ਹੋਰ ਵੀ ਜਿਹੜੇ ਮੈਨੇਜਮੈਂਟ ਦੇ ਇੱਥੇ ਲੋਕ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਸੰਗਤ ਦੇ ਕੋਲ ਅਸੀਂ ਬਾਅਦ 'ਚ ਜਾਂਦੇ, ਲੇਕਿਨ ਜਿਹੜੇ ਮੈਨੇਜਮੈਂਟ ਦੇ ਹੋਰ ਵੀ ਇੱਥੇ ਲੋਕ ਨੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਕਿ ਉਹ ਕੱਲ੍ਹ ਦੀ ਤਿਆਰੀਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹਨ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੀ ਸੰਗਤ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਇੱਥੇ ਵੱਧ ਚੜ੍ਹ ਕੇ ਆਉਣ ਅਤੇ ਆਪਣੇ ਹੋਲੇ ਮਹੱਲੇ ਦਾ ਜਿਹੜਾ ਵੀ ਦਿਵਸ ਆ ਇਹਨੂੰ ਸਿਰੇ ਚੜ੍ਹਾਉਣ ਅਤੇ ਇਸ ਦੇ ਨਾਲ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਊਗਾ ਅਤੇ ਬਾਕੀ ਸਿਟੀ ਵਾਲੇ ਸਟੇਟ ਵਾਲੇ ਅਤੇ ਕਾਉਂਟੀ ਦੇ ਅਫੀਸ਼ਲ ਵੀ ਇੱਥੇ ਪਹੁੰਚ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੱਥੋਂ ਆਏ ਹੋ ਜੀ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਅਸੀਂ ਤਾਂ ਸੈਨ ਹੋਜ਼ੇ ਤੋਂ ਹਾਂ ਜੀ। ਅਸੀਂ ਗੁਰਦੁਆਰੇ ਵੱਲੋਂ ਵਾਲੀਬਾਲ ਦੇ ਮੈਚ ਕਰਾ ਰਹੇ ਹਾਂ ਅਤੇ ਸਾਰੀ ਸਾਧ ਸੰਗਤ ਨੂੰ ਬੇਨਤੀ ਆ ਕਿ ਹਮੋਮ ਆ ਕੇ ਪਹੁੰਚੋ ਅਤੇ ਪਲੇਅਰਾਂ ਨੂੰ ਵੀ ਹੌਸਲਾ ਹੋਵੇ ਅਤੇ ਬਾਕੀ ਆਪਣਾ ਸਾਰਾ ਪ੍ਰਬੰਧ ਗੁਰਦੁਆਰੇ ਵੱਲੋਂ ਬਹੁਤ ਵਧੀਆ। ਥੈਂਕ ਯੂ। ਅਤੇ ਸਪੋਰਟਸ ਨੂੰ ਲੈ ਕੇ, ਖੇਡ ਨੂੰ ਲੈ ਕੇ ਵੀ ਇੱਥੇ ਜਿਹੜੇ ਇੰਤਜ਼ਾਮ ਨੇ ਉਹ ਕੀਤੇ ਗਏ ਨੇ। ਵਾਲੀਬਾਲ ਦਾ ਜਿਹੜਾ ਖੇਡ ਹੈ ਉਹ ਕੱਲ੍ਹ ਇੱਥੇ ਵਿਖਾਇਆ ਜਾਏਗਾ ਅਤੇ ਵੱਖ ਵੱਖ ਟੀਮਾਂ ਇੱਥੇ ਹੁੰਮ ਹੁਮਾ ਕੇ ਪਹੁੰਚਣਗੀਆਂ ਅਤੇ ਉਹਨਾਂ ਦੀ ਜਿਹੜੀ ਮੈਨੇਜਮੈਂਟ ਹੈਗੀ ਆ ਉਹਨਾਂ ਨੇ ਵੀ ਤੁਹਾਨੂੰ ਦੱਸਿਆ ਕਿ ਕੱਲ੍ਹ ਖੇਡ ਜਿਹੜਾ ਉਹ ਵੀ ਇੱਥੇ ਖੇਡੇ ਜਾਣਗੇ। ਅਤੇ ਬੌਬ ਜੀ, ਪੂਰੀ ਮੈਨੇਜਮੈਂਟ ਇਸ ਟਾਈਮ ਖੜ੍ਹੀ ਹੈ, ਕੀ ਕਹਿਣਾ ਚਾਹੋਗੇ? ਪੂਰੀ ਤਿਆਰੀ ਹੈਗੀ ਹੈ, ਮੈਂ ਵੇਖ ਪਾ ਰਿਹਾ ਕਿ ਦਰਬਾਰ ਸਾਹਿਬ ਤੋਂ ਕੀਰਤਨ ਦੀ ਵੀ ਆਵਾਜ਼ ਆ ਰਹੀ ਹੈ ਔਰ ਮਧੁਰ ਆਵਾਜ਼ ਸਾਡੇ ਕੰਨਾਂ ਦੇ ਵਿੱਚ ਜਾ ਰਹੀ ਹੈ, ਕੱਲ੍ਹ ਵੀ ਸਾਨੂੰ ਸੁਣਨ ਨੂੰ ਮਿਲੇਗੀ? ਹਾਂਜੀ ਬਿਲਕੁਲ, ਤਿਆਰੀ ਪੂਰੀ ਹੈਗੀ ਹੈ ਪਰ ਅਸੀਂ ਫਿਰ ਵੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਹੋਰ ਵੀ ਸਾਡੇ ਨਾਲ ਜ਼ਿਆਦਾ ਤੋਂ ਜ਼ਿਆਦਾ ਸੇਵਾਦਾਰ ਜੁੜਨ ਅਤੇ ਇਸ ਪ੍ਰੋਗਰਾਮ ਇਸ ਤਰ੍ਹਾਂ ਦੇ ਨੂੰ ਚਲਾਉਣ ਲਈ ਸਾਨੂੰ ਘੱਟੋ ਘੱਟ ਕੋਈ 100 ਬੰਦਾ ਲੀਡਰ ਟਾਈਪ ਦਾ ਚਾਹੀਦਾ ਹੈਗਾ। ਬਾਕੀ ਹੈਲਪਰ ਦਾ ਤਾਂ ਅਣਗਿਣਤੀ ਹੁੰਦੇ ਆ, ਜਿੰਨੇ ਜ਼ਿਆਦਾ ਹੋਣ ਉਨਾ ਹੀ ਜ਼ਿਆਦਾ ਪ੍ਰੋਗਰਾਮ ਵਧੀਆ ਚੱਲਦਾ ਹੈਗਾ। ਸੋ ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਆ ਕੇ ਆਉਣ, ਇੰਜੋਏ ਵੀ ਕਰਨ ਅਤੇ ਸੇਵਾ ਵੀ ਜੇ ਥੋੜ੍ਹੇ ਘੰਟੇ ਕਰ ਸਕਣ ਤਾਂ ਉਹ ਸੇਵਾ ਵੀ ਕਰਨ। ਠੀਕ ਹੈ। ਸੋ ਅਤੇ ਜਿਹੜੀ ਜਿਹੜੀ ਸੰਗਤ ਅੰਦਰ ਪਹੁੰਚੀ ਹੋਈ ਹੈ ਲੰਗਰ ਹਾਲ ਦੇ ਵਿੱਚ ਵੀ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਔਰ ਤੁਹਾਨੂੰ ਜਿਹੜੇ ਅਸੀਂ ਔਰ ਵੀ ਅਲੌਕਿਕ ਨਜ਼ਾਰੇ ਗੁਰਦੁਆਰਾ ਸਾਹਿਬ ਦੇ ਬਿਲਡਿੰਗ ਦੇ ਉਹ ਵੀ ਅਸੀਂ ਦਿਖਾਵਾਂਗੇ, ਕੈਦ ਕਰਾਂਗੇ ਕੈਮਰੇ ਦੇ ਵਿੱਚ ਕੱਲ੍ਹ ਔਰ ਤੁਹਾਨੂੰ ਉਹ ਪੂਰੀ ਰਿਪੋਰਟ ਅਸੀਂ ਕੱਲ੍ਹ ਜਦ ਕੈਦ ਕਰਾਂਗੇ ਉਸ ਤੋਂ ਬਾਅਦ ਨੈਕਸਟ ਵੀਕ ਉਹ ਰਿਪੋਰਟ ਤੁਹਾਨੂੰ ਪੂਰੀ ਆਏਗੀ। ਗੁਰਦੁਆਰਾ ਸਾਹਿਬ ਦੇ ਵਿੱਚ ਕਿਹੜੀ ਕਿਹੜੀਆਂ ਹੋਰ ਫੈਸਿਲਿਟੀਆਂ ਹੈਗੀਆਂ, ਗੁਰਦੁਆਰਾ ਸਾਹਿਬ ਦੇ ਵਿੱਚ ਹੋਰ ਕੀ ਇੱਥੇ ਪ੍ਰੋਜੈਕਟ ਆਉਣ ਵਾਲੇ ਸਮੇਂ ਦੇ ਵਿੱਚ ਵੇਖੇ ਜਾ ਸਕਦੇ ਨੇ ਔਰ ਗੁਰਦੁਆਰਾ ਸਾਹਿਬ ਕਿਵੇਂ ਕੈਲੀਫੋਰਨੀਆ ਦੀ ਧਰਤੀ ਦੇ ਉੱਤੇ ਪ੍ਰੋਗਰੈਸਿਵ ਹੋ ਰਿਹਾ ਔਰ ਕਿਸ ਤਰੀਕੇ ਨਾਲ ਗੁਰੂ ਸਾਹਿਬ ਦੇ ਸਿਧਾਂਤਾਂ ਨੂੰ ਅਮਲੀ ਜਾਮਾ ਅਪਣਾ ਰਿਹਾ, ਉਹ ਕੱਲ੍ਹ ਸਾਰਾ ਕੁਝ ਅਸੀਂ ਤੁਹਾਨੂੰ ਕੈਦ ਕਰਕੇ ਇੱਕ ਸਪੈਸ਼ਲ ਰਿਪੋਰਟ ਜਿਹੜੀ ਹੈ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਫਿਲਹਾਲ ਅੱਜ ਦੇ ਇਸ ਜਸ ਐਕਸਕਲੂਸਿਵ ਦੇ ਵਿੱਚ ਇੰਨਾ ਹੀ। ਜੇਕਰ ਤੁਸੀਂ ਕੋਈ ਜਾਣਕਾਰੀ ਹਾਸਿਲ ਕਰਨਾ ਚਾਹੁੰਦੇ ਹੋ ਤਾਂ info@justbroadcasting.com, harkirat@justbroadcasting.com ਦੇ ਉੱਤੇ ਤੁਸੀਂ ਮੈਨੂੰ ਲਿਖ ਸਕਦੇ ਹੋ। ਮੈਨੇਜਮੈਂਟ ਨਾਲ ਮੈਂ ਮੁਖਾਤਿਬ ਕਰਾਤਾ, ਹੋਰ ਕੀ ਇੱਥੇ ਜਿਹੜੇ ਲੋਕ ਨੇ ਜਾਂ ਸੰਗਤ ਜਿਹੜੀ ਇੱਥੇ ਪਹੁੰਚੀ ਹੋਈ ਹੈ ਜਾਂ ਫਿਰ ਢਾਡੀ ਜੱਥੇ ਅਗਰ ਇੱਥੇ ਪਹੁੰਚੇ ਹੋਏ ਨੇ, ਜੇਕਰ ਉਹ ਸਾਡੇ ਨਾਲ ਆਉਂਦੇ ਨੇ ਉਹਨਾਂ ਨਾਲ ਵੀ ਅਸੀਂ ਤੁਹਾਨੂੰ ਮੁਖਾਤਿਬ ਕਰਾਵਾਂਗੇ। ਲੇਕਿਨ ਮੈਂ ਕਿੱਥੇ ਨਹੀਂ ਜਾ ਰਿਹਾ, ਮੈਂ ਇੱਕ ਨਿੱਕੇ ਜਿਹੇ ਬ੍ਰੇਕ ਲਈ ਲੁੱਕ ਰਿਹਾ, ਜਦ ਬ੍ਰੇਕ ਤੋਂ ਬਾਅਦ ਵਾਪਸ ਆਵਾਂਗਾ, ਮਿਲਵਾਵਾਂਗਾ ਉਹਨਾਂ ਦੇ ਨਾਲ। ਸਵਾਗਤ ਹੈ, ਜਿਵੇਂ ਕਿ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਖਾਲਸਾ ਜਿਹੜਾ ਉਹ ਹੋਲੀ ਨਹੀਂ ਹੋਲਾ ਖੇਡਦਾ ਔਰ ਮਹੱਲਾ ਕੱਢਦਾ। ਕੱਲ੍ਹ ਮਹੱਲਾ ਜਿਹੜਾ ਉਹ ਸੈਨ ਹੋਜ਼ੇ ਕੈਲੀਫੋਰਨੀਆ ਦੇ ਵਿੱਚ ਕੱਢਿਆ ਜਾਣਾ ਹੋਲਾ ਮਹੱਲਾ ਨੂੰ ਲੈ ਕੇ ਇੱਥੇ ਖਾਸ ਪ੍ਰਬੰਧ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੇ ਗਏ ਹਨ, ਜਿਵੇਂ ਤੁਹਾਨੂੰ ਅਸੀਂ ਜਸ ਸਪੈਸ਼ਲ ਲਾਈਵ ਦੇ ਉੱਤੇ ਇਹ ਦਿਖਾ ਰਹੇ ਹਾਂ ਕਿ ਗੁਰਦੁਆਰਾ ਸਾਹਿਬ ਦੀ ਜਿਹੜੀ ਮੈਨੇਜਮੈਂਟ ਹੈ ਉਹਨਾਂ ਨੇ ਕੀ ਪ੍ਰਬੰਧ ਕੱਲ੍ਹ ਕੀਤੇ ਹੋਏ ਨੇ ਔਰ ਕਿੰਨੀ ਕੁ ਸੰਗਤ ਇੱਥੇ ਪਹੁੰਚੇਗੀ। ਜਿਵੇਂ ਕਿ ਤੁਹਾਨੂੰ ਦੱਸਿਆ ਕਿ 30,000 ਦੇ ਲਗਭਗ ਜਿਹੜੀ ਸੰਗਤ ਹੈ ਕੱਲ੍ਹ ਇੱਥੇ ਪਹੁੰਚਣ ਵਾਲੀ ਹੈ ਉਹਨੂੰ ਲੈ ਕੇ ਖਾਸ ਪ੍ਰਬੰਧ ਕੀਤੇ ਗਏ ਹਨ, ਭਾਵੇਂ ਉਹ ਸਿਕਿਉਰਿਟੀ ਦਾ ਪ੍ਰਬੰਧ ਹੋਵੇ, ਭਾਵੇਂ ਉਹ ਲੰਗਰ ਦਾ ਪ੍ਰਬੰਧ ਹੋਵੇ, ਭਾਵੇਂ ਉਹ ਪ੍ਰਬੰਧ ਪਾਰਕਿੰਗ ਨੂੰ ਲੈ ਕੇ ਹੋਵੇ, ਅਤੇ ਜਿਹੜੇ ਮੁੱਖ ਪ੍ਰਬੰਧ ਹੁੰਦੇ ਹਨ ਉਹਨਾਂ ਨੂੰ ਕੱਲ੍ਹ ਕਰ ਲਿੱਤਾ ਗਿਆ। ਬੌਬ ਢਿੱਲੋਂ ਜੀ ਜਿਹੜੇ ਕਿ ਗੁਰਦੁਆਰਾ ਦੇ ਮੁੱਖ ਸੇਵਾਦਾਰ ਹਨ, ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਵੀ ਪ੍ਰੋਜੈਕਟ ਕੀਤੇ ਗਏ ਹਨ ਇਹਨਾਂ ਨੇ ਆਪਣੀ ਮਿਹਨਤ ਦੇ ਸਦਕਾ ਕਈ ਸਾਰੇ ਜਿਹੜੇ ਇੱਥੇ ਲੀਡਰਸ ਨੇ ਉਹਨਾਂ ਨੂੰ ਤਿਆਰ ਕੀਤਾ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਨੂੰ ਹੋਂਦ ਦੇ ਵਿੱਚ ਲੈ ਕੇ ਆਇਆ, ਹੋਂਦ ਦੇ ਵਿੱਚ ਜਦ ਇਹ ਲੈ ਕੇ ਆਏ ਤਾਂ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦਾ ਪ੍ਰੋਜੈਕਟ ਸ਼ੁਰੂ ਹੋਇਆ। ਠੀਕ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਇਹੀ ਉਹ ਮੇਨ ਦੀਵਾਨ ਹੋਲ ਹੈ ਜਿੱਥੇ ਗੁਰਦੁਆਰਾ ਸਾਹਿਬ ਬਿਲਕੁਲ ਇੱਥੋਂ ਦੀ ਅਗਰ ਤੁਸੀਂ 10 ਮਾਈਲ 'ਤੇ ਵੀ ਚਲੇ ਜਾਓਗੇ, 15 ਮਾਈਲ 'ਤੇ ਵੀ ਚਲੇ ਜਾਓਗੇ, 20 ਮਾਈਲ 'ਤੇ ਵੀ ਚਲੇ ਜਾਓਗੇ, 25 ਮਾਈਲ 'ਤੇ ਵੀ ਚਲੇ ਜਾਓਗੇ ਤਾਂ ਗੁਰਦੁਆਰਾ ਸਾਹਿਬ ਦਾ ਜਿਹੜਾ ਗੁੰਬਦ ਹੈ ਤੁਹਾਨੂੰ 20 ਮਾਈਲ ਤੋਂ ਵੀ ਦਿਖਾਈ ਦੇਗਾ। ਇਹੀ ਉਹ ਗੁੰਬਦ ਹੈ ਜਿਹਨੂੰ ਵੇਖਣ ਦੇ ਲਈ ਇੰਟਰਨੈਸ਼ਨਲ ਤੋਂ ਜਿਹੜੀ ਸੰਗਤ ਹੈ ਉਹ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਦੀ ਹੈ ਅਤੇ ਉਹ ਤਸਵੀਰਾਂ ਸਾਡੇ ਕੈਮਰੇ ਦੇ ਵਿੱਚ ਕੈਦ ਹੋਈ ਹੈ ਅਤੇ ਇਸ ਗੁੰਬਦ ਜਿਹੜਾ ਹੈਗਾ ਇਹ ਇੰਟਰਨੈਸ਼ਨਲ ਪੱਧਰ 'ਤੇ ਗੁਰਦੁਆਰਾ ਸਾਹਿਬ ਹੈਗਾ ਜਿਹਨੂੰ ਅਸੀਂ ਕਿੰਨੇ ਮੀਲਾਂ ਤੋਂ ਵੇਖ ਸਕਦੇ ਹਾਂ ਅਤੇ ਉਹਦੀ ਜਿਹੜਾ ਸਾਰਾ ਕ੍ਰੈਡਿਟ ਹੈਗਾ ਪੂਰੀ ਇਸ ਟੀਮ ਨੂੰ ਜਾਂਦਾ, ਜਿਹੜੀ ਟੀਮ ਇੱਥੇ ਖੜ੍ਹੀ ਹੈ ਇਸ ਟਾਈਮ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਨੂੰ ਨਿਰਮਾਣ ਕਰਨ ਦੇ ਲਈ ਆਪਣਾ ਪੂਰਾ ਜਿਹੜਾ ਜ਼ੋਰ ਹੈ ਉਹ ਲਗਾ ਦਿੱਤਾ। ਜਾਂਦੇ ਜਾਂਦੇ ਤੁਸੀਂ ਇਸ ਅਖੀਰਲੇ ਸੈਗਮੈਂਟ ਦੇ ਵਿੱਚ ਬੌਬ ਜੀ ਕੀ ਕੁਝ ਸੁਨੇਹਾ ਸੰਗਤ ਨੂੰ ਦੇਣਾ ਚਾਹੋਗੇ? ਇੱਕ ਤਾਂ ਮੈਂ ਇਹ ਚੀਜ਼ ਕਲੀਅਰ ਕਰਨੀ ਚਾਹੁੰਦਾ ਹਾਂ ਕਿ ਤੁਸੀਂ ਕੁਐਸਚਨ ਪੁੱਛਿਆ ਸੀ ਕਿ ਸੰਗਤਾਂ ਘਰੋਂ ਬਣਾ ਕੇ ਲੰਗਰ ਲਿਆ ਸਕਦੀਆਂ ਕਿ ਨਹੀਂ ਲਿਆ ਸਕਦੀਆਂ, ਉਹ ਐਬਸੋਲੂਟਲੀ ਨੋ ਹੈਗੀ ਉਹਦੇ 'ਤੇ, ਕਿਉਂਕਿ ਸਾਨੂੰ ਸਿਟੀ ਰਿਕੁਆਇਰ ਕਰਦੀ ਹੈ ਕਿ ਜਿਹੜਾ ਵੀ ਫੂਡ ਅਸੀਂ ਇੱਥੇ ਸਰਵ ਕਰੀਏ ਉਹ ਅਪਰੂਵਡ ਕਿਚਨ ਦੇ ਵਿੱਚ ਬਣਿਆ ਹੋਵੇ।
ਸੋ ਇਸ ਕਰਕੇ ਅਸੀਂ ਪੂਰਾ ਇੰਤਜ਼ਾਮ ਕੀਤਾ ਹੈਗਾ। 2 ਟਨ ਆਟਾ ਸਪੈਸ਼ਲ ਮੰਗਵਾਇਆ ਹੈਗਾ। ਬੀਬੀਆਂ ਨੂੰ ਬੇਨਤੀ ਹੈ ਕਿ ਜੇ ਉਹ ਸਵੇਰੇ ਤੋਂ 8 ਵਜੇ ਤੋਂ ਪਹਿਲਾਂ ਤੋਂ ਲੱਗ ਕੇ ਜੇ ਲੰਗਰ ਹਾਲ 'ਚ ਆ ਕੇ ਸੇਵਾ ਕਰ ਸਕਦੀਆਂ ਤਾਂ ਜ਼ਰੂਰ ਉਹ ਪਹੁੰਚਣ, ਕਿਉਂਕਿ ਪ੍ਰਸ਼ਾਦੇ ਬਣਨੇ ਤਾਂ ਮਸ਼ੀਨ ਦੇ ਨਾਲ ਆ, ਪਰ ਫਿਰ ਵੀ ਕਈ ਵਾਰ ਉਹ ਰਾੜਨੇ ਪੈਂਦੇ ਹੈਗੇ ਆ ਪੇੜਿਆਂ ਕਰਨੇ ਲਈ ਦਾ, ਜਾਂ ਪ੍ਰਸ਼ਾਦਿਆਂ ਨੂੰ ਚੋਪਣ ਵਾਸਤੇ ਹੈਲਪ ਦੀ ਬਹੁਤ ਲੋੜ ਹੁੰਦੀ ਹੈ। ਸੋ ਇਹ ਮੇਨ ਚੀਜ਼ ਜਿਹੜੀ ਕਿ ਸਾਨੂੰ ਬੀਬੀਆਂ 'ਤੇ ਡਿਪੈਂਡ ਕਰਨਾ ਹੀ ਪੈਂਦਾ ਹੈਗਾ। ਸੋ ਉਹਨਾਂ ਨੂੰ ਬਹੁਤ ਬੇਨਤੀ ਹੈ ਕਿ ਉਹ ਨਾਲ ਇੱਥੇ ਆ ਕੇ ਇੰਜੋਏ ਵੀ ਕਰਨ ਅਤੇ ਨਾਲ ਸਵੇਰੇ ਸਵੇਰੇ ਜੇ ਸੇਵਾ ਵੀ ਕਰਨ। ਅਤੇ ਬੋਬ ਜੀ ਦੀ ਇਸ ਰਿਕੁਐਸਟ, ਜਿੰਨੀ ਬੀਬੀਆਂ ਇਸ ਟਾਈਮ ਵੇਖ ਰਹੀਆਂ ਹਨ ਉਹਨੂੰ ਜ਼ਰੂਰ ਤੁਸੀਂ ਪ੍ਰਵਾਨ ਕਰੋ, ਕੱਲ੍ਹ ਇੱਥੇ ਪਹੁੰਚੋ। ਟਾਈਮ ਸਿਰ ਕਿੰਨੇ ਵਜੇ ਆ ਜਾਣ ਉਹ ਵੀ ਦੱਸ ਦਿਉ ਨਾ। 7:30 ਸ਼ੁਰੂ ਹੋ ਜਾਣਾ ਆਪਰੇਸ਼ਨ, ਹਾਂਜੀ ਸਵੇਰੇ। ਓਕੇ, ਅਤੇ ਮੇਰੇ ਖਿਆਲ ਨਾਲ 9 ਵਜੇ ਤੱਕ ਦੇ ਵਿਲ ਹੈਵ ਇਨਫ ਸਟਾਕ, ਅਤੇ ਫਿਰ ਉਹ ਆਪਣਾ ਹੋਲਾ ਮਹੱਲਾ ਜਦੋਂ ਖਾਦੇ ਸ਼ੁਰੂ ਹੀ ਹੋਣਾ ਉਦੋਂ ਉਹ ਦੇਖ ਸਕਦੀਆਂ ਨੇ। ਅਤੇ ਗੁਰੂ ਕੀ ਸੇਵਾ ਕਰਨ ਦਾ ਮੌਕਾ ਤੁਹਾਨੂੰ ਕੱਲ੍ਹ ਮਿਲ ਰਿਹਾ। 7:30 ਤੁਸੀਂ ਹੁੰਮ ਹੁਮਾ ਕੇ ਇੱਥੇ ਪਹੁੰਚੋ ਅਤੇ ਨਾਲ ਆ ਕੇ ਤੁਸੀਂ ਪ੍ਰਸ਼ਾਦੇ ਜਿਹੜੇ ਨੇ ਉਹ ਵੀ ਤੁਸੀਂ ਬਣਾਓ, ਤਾਂ ਕਿ ਜਿਹੜੀ ਇੱਥੇ ਸੰਗਤ ਹੈ ਉਹ ਪ੍ਰਸ਼ਾਦਿਆਂ ਨੂੰ ਛੱਕ ਸਕੇ ਔਰ ਆਨੰਦ ਮਾਣ ਸਕੇ। ਕੱਲ੍ਹ ਅਸੀਂ ਵੀ ਆਨੰਦ ਇੱਥੇ ਮਾਣਾਂਗੇ, ਜ਼ਰੂਰ ਮਾਣਾਂਗੇ, ਕਿਉਂਕਿ ਬੋਬ ਜੀ ਨੇ ਕਿਹਾ ਹੈ ਕਿ ਇੱਕ ਤਾਂ ਫੈਮਿਲੀ ਤੁਹਾਡੀ ਜਿਹੜੀ ਹੈ ਉਹ ਉਹਨਾਂ ਨੂੰ ਆਊਟਿੰਗ ਮਿਲ ਜਾਏਗੀ, ਨਾਲ ਉਹ ਸਿੱਖੀ ਸਿਧਾਂਤਾਂ ਦੇ ਨਾਲ ਜੁੜਨਗੇ, ਨਾਲ ਹੋਲੇ ਮਹੱਲੇ ਬਾਰੇ ਉਹਨਾਂ ਨੂੰ ਪਤਾ ਚੱਲੇਗਾ। ਜਿਹੜੇ ਕੱਲ੍ਹ ਢਾਡੀ ਜੱਥੇ ਆਉਣਗੇ ਉਹ ਸਿੱਖ ਇਤਿਹਾਸ ਬਾਰੇ ਜਾਣੂ ਕਰਵਾਉਣਗੇ। ਵੱਖ ਵੱਖ ਤਰ੍ਹਾਂ ਦੇ ਇੱਥੇ ਜਿਹੜੇ ਲੰਗਰ ਨੇ ਉਹ ਇੱਥੇ ਲਗਾਏ ਜਾਣਗੇ, ਗੱਤਕੇ ਦੇ ਜ਼ੋਹਰ ਵਿਖਾਏ ਜਾਣਗੇ, ਵਾਲੀਬਾਲ ਜਿਹੜਾ ਉਹ ਕੱਲ੍ਹ ਖੇਡੀ ਜਾਏਗੀ, ਇੱਥੇ ਘੋੜਸਵਾਰੀ ਜਿਹੜੀ ਹੈ ਉਹ ਕੱਲ੍ਹ ਹੋਏਗੀ, ਅਤੇ ਜ਼ੋਰਾ ਸ਼ੋਰਾ ਦੇ ਨਾਲ ਕੱਲ੍ਹ ਇੱਥੇ ਜਿਹੜਾ ਉਹ ਮਹੱਲਾ ਜਿਹੜਾ ਸਿੰਘ ਜਿਹੜੇ ਨੇ ਇੱਥੇ ਕੱਢਣਗੇ ਔਰ ਕਹਿਣਗੇ ਕਿ ਅਸੀਂ ਹੋਲੀ ਨਹੀਂ ਹੋਲਾ ਖੇਡਦੇ ਹਾਂ ਔਰ ਅਸੀਂ ਮਹੱਲਾ ਕੱਢਦੇ ਹਾਂ, ਅਤੇ ਕੱਲ੍ਹ ਮਹੱਲਾ ਹੀ ਕੱਢਿਆ ਜਾਏਗਾ। ਤੁਸੀਂ ਵੀ ਇੱਥੇ ਆਓ ਔਰ ਆਪਣੀ ਹਾਜ਼ਰੀ ਭਰੋ। ਮੈਂ ਸੀਗਾ ਹਰਕੀਰਤ ਸਿੰਘ ਆਲੂਵਾਲੀਆ, ਡਾਇਰੈਕਟਰ ਬ੍ਰੌਡਕਾਸਟਿੰਗ ਦੀਪਕ ਤਿਮਾਨ ਅਤੇ ਅਸਿਸਟੈਂਟ ਡਾਇਰੈਕਟਰ ਸੁੱਖਾ ਸੰਘਾ ਦੇ ਨਾਲ, ਅਤੇ ਸਾਡੇ ਨਾਲ ਆਏ ਹੋਏ ਮਾਰਕੀਟਿੰਗ ਸਾਡੇ ਹੈੱਡ ਅਸ਼ਮਿਤਾ, ਜਿਨ੍ਹਾਂ ਨੂੰ ਅਸੀਂ ਕੱਲ੍ਹ ਤੁਹਾਨੂੰ ਦੱਸ ਰਹੇ ਕਿ ਕੱਲ੍ਹ ਅਸੀਂ ਚਾਰੋ ਇੱਥੇ ਮੌਜੂਦ ਹਾਂ, ਟੀਮ ਪੂਰੀ ਸਾਡੀ ਜਸ ਬ੍ਰੌਡਕਾਸਟਿੰਗ ਦੀ ਮੌਜੂਦ ਹੈ। ਕੱਲ੍ਹ ਤੁਸੀਂ ਸਾਨੂੰ ਵੀ ਆ ਕੇ ਇੱਥੇ ਮਿਲ ਸਕਦੇ ਹੋ, ਰਾਬਤਾ ਕਾਇਮ ਕਰ ਸਕਦੇ ਹੋ। ਜੇਕਰ ਤੁਹਾਡੇ ਜ਼ਹਿਨ ਦੇ ਵਿੱਚ ਕੋਈ ਸਵਾਲ ਹਨ ਉਹਨਾਂ ਨਾਲ ਤੁਸੀਂ ਜਾਣੂ ਹੋ ਸਕਦੇ ਹੋ। ਜੇਕਰ ਤੁਸੀਂ ਮੈਨੂੰ ਮੇਲ ਕਰਨਾ ਚਾਹੁੰਦੇ ਹੋ, ਮੈਨੂੰ ਮੇਲ ਵੀ ਕਰ ਸਕਦੇ ਹੋ, info@justbroadcasting.com, harkirat@justbroadcasting.com। ਅਤੇ ਹੁਣ ਤੁਹਾਡੀ ਟੀ ਵੀ ਸਕਰੀਨ ਦੇ ਉੱਤੇ ਜਿਹੜੀ ਤਸਵੀਰ ਇਸ ਟਾਈਮ ਚੱਲ ਰਹੀ ਹੈ, ਜਿਹੜੇ ਇਸ ਟਾਈਮ ਤੁਸੀਂ ਦੇਖ ਪਾ ਰਹੇ ਹੋ, ਇਹ ਉਹੀ ਗੁਰਦੁਆਰਾ ਸਾਹਿਬ ਹੈ ਜਿੱਥੇ ਖਾਲਸਾ ਨੇ ਆਪਣੀ ਹਿੰਮਤ ਦੇ ਸਦਕਾ, ਖਾਲਸਾ ਨੇ ਆਪਣੀ ਮਿਹਨਤ ਦੇ ਸਦਕਾ, ਖਾਲਸਾ ਨੇ ਆਪਣੇ ਜ਼ਹਿਨ ਦੇ ਸਦਕਾ, ਖਾਲਸਾ ਨੇ ਆਪਣੇ ਜ਼ੋਹਰ ਦੇ ਸਦਕਾ ਨਿਸ਼ਾਨ ਸਾਹਿਬ ਨੂੰ ਬੁਲੰਦ ਕੀਤਾ, ਔਰ ਨਿਸ਼ਾਨ ਸਾਹਿਬ ਅੱਜ ਇਸ ਧਰਤੀ ਦੇ ਉੱਤੇ ਇਹੀ ਆਵਾਜ਼ ਮਾਰ ਰਿਹਾ ਕਿ ਜਿੱਥੇ ਜਿੱਥੇ ਖਾਲਸਾ ਜਾਏਗਾ ਉੱਥੇ ਉੱਥੇ ਕੇਸਰੀ ਝੰਡੇ ਨੂੰ ਬੁਲੰਦ ਕਰੇਗਾ। ਇਸੇ ਦੇ ਨਾਲ ਇਸ ਕੇਸਰੀ ਝੰਡੇ ਨੂੰ ਬੁਲੰਦ ਕਰਦੇ ਹੋਏ ਅੱਜ ਖਾਲਸੇ ਤੁਹਾਨੂੰ ਇਹ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਹੋਲੇ ਮਹੱਲੇ ਦੇ ਵਿੱਚ ਆਓ, ਕੱਲ੍ਹ ਆਨੰਦ ਮਾਣੋ ਔਰ ਬਣੋ ਸਹਿਨ ਹੋਜੇ ਗੁਰਦੁਆਰਾ ਸਾਹਿਬ ਦਾ ਹਿੱਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।